जस्टिव देख रहे हो तुसी, मैं केपी सिंह टू द पॉइंट विच तुहाडा सब दा स्वागत करदा। तुहाडा मुद्दा महंगाई ते महंगाई ते सरकार की कहिंदी है। उही सरकार है जिहड़ी प्रोटेस्ट करती रही है महंगाई के खिलाफ जदों पुरानियां सरकारां सी, ते जिहड़ी इस तों पहलां सरकार सी उस दे आगू भी प्रोटेस्ट करदे रहे जदों उस तों पहलां सरकार सी। सत्ता तों बाहर हुंदिया ही महंगाई के विरुद्ध प्रदर्शन सारिआं नूं याद आउंदे आ, पर हुण किसानां ने मोर्चा खोल दित्ता। किसानां नूं इह मोर्चा क्यों खोलना पिया? सवाल इस करके है क्योंकि पेट्रोल, तेल, डीजल, सरों का तेल ये सब महंगे है, लगातार वधदे जा रहे। पेट्रोल सैकड़ा मार चुके हैं, डीजल है जिहड़ा वह महंगा हो गया, तो खेतों के किसानों लिए दिक्कतां खड़ियां हो गई। इतों तक तुसीं सोच के देखते हो पर तुहाडी रसोई का बजट भी यही तेल विगाड़ता पिया, चाहे वह सरों का तेल होवे ते चाहे वह ट्रांसपोर्ट लई वरत्या जाण वाला पेट्रोल डीजल होवे। इन्हां सारे सवालों के विचाले केंद्र की नवीं कैबिनेट बदल की है, तो नवीं कैबिनेट ने आपदे अहुदे सामभ ले है। धर्मेंद्र प्रधान की थान हरदीप पुरी नूं जगह मिल गई है, पर कि इन लिए आम आदमी जरूरी हैगा? सवाल यही होगा, वध रही महंगाई क्यों नहीं सुनवाई? पांच तस्वीरां तां दिखाने, उस तो बाद डिबेट शुरू करते हैं। मोदी की नवी कैबिनेट का मुजहरे नाल स्वागत होया। दिल्ली बॉर्डर की तस्वीर तुसीं देख सकते हो, पंजाब की तस्वीर है। पंजाब दे विच कई थावां ते इहो जिहे प्रोटेस्ट तुसीं देखे है, पछमी बंगाल है इत्थे प्रोटेस्ट होए है, उत्तर प्रदेश है उत्थे प्रोटेस्ट होए है। ये वड्डी तस्वीर के आस पास जिहड़ियां चार तस्वीरां तुसीं देख रहे हो उत्थे महंगाई के खिलाफ मोर्चा खोलिया गया। हॉर्न बजाए के है, आपदियां गड्डियां रोक के, ट्रैक्टर रोक के, मोटरसाइकिल रोक के सड़कां दे कंढे प्रोटेस्ट किया गया। दस्सिया गया कि रसोई गैस सिलंडर तुसीं इन्ना महंगा करता, पेट्रोल है जिहड़ा सैकड़ा पार कर चुक्या, तो डीजल है जिहड़ा लगातार महंगा हुंदा जा रहा। बहुत सारे सवाल है, सरों का तेल है जिहड़ियां गृहणियां उह कहिंदियां सरों के तेल नाल कई वारी तड़का ला लैंदे सीगे, पर हुण सरों का तेल भी वसों बाहर हुंदा जा रहा है। ये चार तस्वीरां वड्डियां ते विच सब तो अहम तस्वीर है नवीं कैबिनेट। नवीं कैबिनेट दे हाथ महंगाई रोकण दा कोई मंत्र होवेगा जां सिर्फ ये मीडिया दी सुर्खियां दे लिए सब कुछ है कि अहुदे बदल गए है, ते अहुदे बदलने दा महंगाई दा जिहड़ा रूट आ वी बदल जाएगा। सवाल बहुत सारे, वड्डा सवाल इको पुछांगे, महंगाई च फसे देश लई केंद्र दी नवीं कैबिनेट की बदलेगी? इस सवाल ते बहस होवेगी। पैनल साडा मौजूद आना तुहाडा तारफ कराउणा फटाफट, ते उस तों बाद डिबेट शुरू करदे हां। डॉक्टर राजीव खोसला इकोनमिस्ट ने, अर्थशास्त्री ने, चंगी तरह समझदे आ कि इनफ्लेशन की हुंदी है। वैसे टैक्निकल चीज़ां हैगियां, वो टैक्निकल चीज़ों में नहीं जावांगे, तुहानूं सीधा सीधा दस्सांगे सूबे टैक्स ते केंद्र टैक्स हुंदे की है। डॉक्टर राजीव खोसला तुहाडा बहुत स्वागत है। जवानंत परोड़ा ये भारतीय जनता पार्टी स्पोक्सपर्सन है, तो इन्हां दी सरकार है केंद्र दे विच, ते ये बड़े पहलां सिलंडर चक चक प्रोटेस्ट करते होंगे सके, तो जदों महंगाई वधदी सी, पर हुण ये चुप बैठे है, इस करके नाल सवाल होणगे जरूर। दवानंत अरोड़ा जी तुहाडा बहुत स्वागत है सर। तो प्रिंस खुल्लर ये पहली बार साडे नाल डिबेट च बैठ रहे हैं, कांग्रेस स्पोक्सपर्सन है, सीनियर वाइस चेयरमैन ने पंजाब यूथ डिवेलपमेंट बोर्ड दे, ते इन्हां दे आगू भी बहुत प्रोटेस्ट करते पे आ, इन्हां ने भी बड़े प्रोटेस्ट पिछे किए आ, हुण ट्विटर ते बड़ा सरगर्म है इन्हां दे आगू। इन्हां समझ की कोशिश करा कि सत्ता तो बाहर हुंदिया प्रोटेस्ट किन्ने महत्वपूर्ण होंगे है। प्रिंस खुल्लर जी तुहाडा बहुत स्वागत है। इकबाल सिंह आम आदमी पार्टी स्पोक्सपर्सन है, तो इन्हां दी दिल्ली विच सरकार है, तो ये लगातार कहिंदे आ कि महंगाई है जिहड़ी वो साडे कोले उहदे मंत्र हैगे आ, महंगाई किवें घटदी है। इकबाल सिंह जी तुहाडा बहुत स्वागत है सर। सब तो पहला सवाल दवानंत परोड़ा जी तुहानूं करना चाहुंदा। दीवान जी सर, आपां चाहुंदे की हैं? मैं तो लोगों सवाल कर रहा सर, लोग यही सवाल करते हैं, सरकार चाहती की है सर, तुसीं की चाहुंदे सर, किहड़ा मॉडल देना चाहुंदे देश नूं? दीवान जी तुसीं सिंह जी बिल्कुल ठीक किया तुसीं कि इस वेले महंगाई जिहड़ी है वह जोरां ते है, कमर तोड़ महंगाई है, लेकिन गल यह है कि करोना काल करके, करोना संकट करके लॉकडाउन दिया, लॉकडाउन के कारण लोगों नू, व्यापारियों नू, इंडस्ट्रियलिस्ट नू फिक्स चार्जिज पैंदे रहे। फिक्स चार्ज जिहड़े सी वो लेबर कॉस्ट वो भी जिहड़ी है, चाहे इंडस्ट्री बंद रही चाहे व्यापार बंद रहा, उन्हां नू लेबर कॉस्ट पई और इलैक्ट्रिसिटी कॉस्ट भी पई, इलैक्ट्रिसिटी कॉस्ट दे फिक्स चार्जेस पे सरकार स्टेटां वल्लों किसी प्रकार की कोई राहत नहीं दिती गई इलैक्ट्रिसिटी दे मामले दे विच। और इस तो अलावा जिहड़ा हुण गंभीर संकट जिहड़ा पंजाब दे विच बिजली दा खड़ा होया, तुसीं देखो इन्हां ने 3 दिन वास्ते इंडस्ट्री बंद करती, ठीक है, एक एक इंडस्ट्रियलिस्ट नूं 1.5-2 लाख रुपए का प्रति दिन डीजल फूकना पै रहा। दूसरी गल जिहड़ी यह है कि वैट इन्ना ज्यादा वै पेट्रोलीयम प्रोडक्ट के उत्ते कि पंजाब का जिहड़ा
ਡੀਜ਼ਲ ਪੈਟਰੋਲ ਦੇ ਉੱਤੇ ਜਿਹੜਾ ਵੈਟ ਹੈ ਉਹ 35% ਹੈ। ਜਦਕਿ ਪੜੋਸੀ ਜਿਹੜਾ ਪੜੋਸੀ ਰਾਜ ਹੈ ਹਰਿਆਣਾ 26%, ਹਿਮਾਚਲ 24%, J&K 27%, ਕੁੱਲ ਮਿਲਾ ਕੇ 10% ਦਾ ਡਿਫਰੈਂਸ ਜਿਹੜਾ ਵੈ ਉਹ ਪੜੋਸੀ ਸਟੇਟਾਂ ਦੇ ਨਾਲ ਹੀ ਹੈ। ਸੋ ਮੇਰੀ ਇੱਕ ਪ੍ਰਾਰਥਨਾ ਵੈ, ਪ੍ਰਿੰਸ ਖੁੱਲਰ ਜੀ ਬੈਠੇ ਹੈ, ਕਿ ਪੰਜਾਬ ਦੇ CM ਨੂੰ ਚਾਹੀਦਾ ਕਿ ਇੱਕ ਪ੍ਰਧਾਨ ਮੰਤਰੀ ਜੀ ਨੂੰ ਇੱਕ ਚਿੱਠੀ ਲਿਖਣ ਤਾਂ ਕਿ ਪੰਜਾਬ ਦੇ ਵਿੱਚ ਵੀ ਟੈਕਸ ਘਟਾਇਆ ਜਾਏ, ਔਰ ਉਹਨਾਂ ਨੂੰ ਇਹ ਵੀ ਲਿਖਿਆ ਜਾਏ ਕਿ ਵੀ ਸੈਂਟਰਲ ਲੈਵਲ 'ਤੇ ਵੀ ਜਿਹੜਾ ਪੈਟਰੋਲੀਅਮ ਪ੍ਰੋਡਕਟ 'ਤੇ ਜਿਹੜਾ ਵੈ ਉਹ ਟੈਕਸ ਨੂੰ ਘਟਾ ਦਿੱਤਾ ਜਾਏ। ਚਲੋ ਠੀਕ ਹੈ ਪ੍ਰਿੰਸ ਖੁੱਲਰ ਜੀ, ਇਹ ਨਾਕਾਮੀ ਸੂਬਾ ਸਰਕਾਰਾਂ ਜ਼ਿਆਦਾ ਕੇਂਦਰ ਸਰਕਾਰ ਦੀ ਘਾਟ ਹੈ? ਸਿੱਧਾ ਸਵਾਲ ਹੈ ਪ੍ਰਿੰਸ ਜੀ। ਗੱਲ ਇਹ ਹੈ KP ਜੀ, ਮੇਰੇ ਬੜੇ ਸਤਿਕਾਰਯੋਗ ਨੇ ਦੀਵਾਨ ਅਮਰੀਤ ਜੀ, ਇਹ ਨਾ ਗੱਲ ਹੁਣ ਇਹਨਾਂ ਆਪਣੀ ਪਾਰਟੀ ਲਾਈਨ ਦੀ ਕਰਨੀ ਹੈ। ਦੇਖੋ ਇਹ ਖੁਦ ਨਾਕਾਮ ਰਹੇ ਨੇ, ਇਹਨਾਂ ਕਿਹਾ ਕਿ ਕਰੋਨਾ ਦਾ ਹਰੇਕ ਬਹਾਨਾ ਇਹ ਕਰੋਨਾ ਤੇ ਸੁੱਟਦੇ ਆ ਕਿ ਫੈਕਟਰੀਆਂ ਬੰਦ ਸੀ ਫਲਾਣਾ। ਅੱਜ ਦੇਖੋ LPG ਸੈਂਟਰ ਸਰਕਾਰ ਦੇ ਹੱਥ 'ਚ ਹੈ ਜੀ, 850 ਤੋਂ ਪਾਰ ਹੋ ਗਿਆ। ਖਾਣ ਵਾਲਾ ਤੇਲ 200 ਪਾਰ ਹੋ ਗਿਆ। ਜਿਹੜੀ CNG ਉਹਦੇ ਪ੍ਰਾਈਸ ਵੱਧ ਗਏ। ਕੈਬਨਿਟ ਇਹਨਾਂ ਰੀਸ਼ਫਲ ਕੀਤੀ, ਦੂਜਿਆਂ ਦੀ ਨਾਕਾਮੀ ਸੁੱਟਣ ਦੀ ਕੋਸ਼ਿਸ਼ ਇਹਨਾਂ ਕੈਬਨਿਟ ਦੇ ਚਿਹਰੇ ਲੈ ਕੇ ਕੀਤੀ ਕਿ ਅਸੀਂ ਕੋਈ ਤਾਜ਼ੀ ਖ਼ਬਰ ਦਈਏ ਲੋਕਾਂ ਨੂੰ। ਬਟ ਆਉਂਦਿਆਂ ਹਰਦੀਪ ਪੁਰੀ ਜੀ ਨੂੰ ਪੈਟਰੋਲੀਅਮ ਦਿੱਤਾ, ਅੱਜ ਫਿਰ ਡੀਜ਼ਲ ਦੇ ਰੇਟ ਵੱਧ ਗਏ। January 21 ਤੋਂ ਹੁਣ ਤੱਕ 70 ਵਾਰੀ ਡੀਜ਼ਲ ਪੈਟਰੋਲ ਦੇ ਪ੍ਰਾਈਸਿਸ ਵੱਧ ਗਈਆਂ ਜੀ। ਇਹਨਾਂ ਦੇ ਕੋਈ ਮੈਨੂੰ ਦੱਸੋ ਨਾ ਜੀ, ਇਹਨਾਂ ਨੇ ਜਿਹੜੀ ਡੀਮੋਨਟਾਈਜੇਸ਼ਨ ਕੀਤੀ, GST ਕੀਤਾ, ਜਿਹੜੀ ਕੋਈ ਐਕਸਾਈਜ਼ ਦੀਆਂ ਪਾਲਿਸੀਆਂ, ਸਭ ਇਹ ਫੇਲੀਅਰ ਸਾਬਿਤ ਹੋਏ ਆ। ਜਿਹੜੀਆਂ ਜਿਹੜੀਆਂ ਗੱਲਾਂ ਕਰਦੀ ਸੀ ਸੈਂਟਰ ਸਰਕਾਰ ਕਿ ਜੀ ਅਸੀਂ ਇਹ ਲਿਆ ਰਹੇ ਹਾਂ, ਲੋਕਾਂ ਨੂੰ ਫਾਇਦਾ ਹੋਊਗਾ, ਕਾਲਾ ਧਨ ਵਾਪਸ ਆਊਗਾ, GST ਨਾ ਆਊਗਾ, ਇਹ ਜਿਹੜੇ ਵੈਟ ਜਿਹੜੀਆਂ ਪੈਟਰੋਲ ਦੀਆਂ ਪ੍ਰਾਈਸਿਸ ਹੈ, ਡਿਊ ਟੂ ਇੰਪਲੀਕੇਸ਼ਨਸ ਆਫ ਗਲਤ ਜਿਹੜੀਆਂ GST ਹੋਏ ਨੇ, ਇਹਨਾਂ ਰਾਤੋ ਰਾਤ ਉੱਠ ਕੇ ਕੀਤੇ ਨੇ। ਅਸੀਂ ਉਦੋਂ ਵੀ ਰੌਲਾ ਪਾਉਂਦੇ ਰਹੇ ਐਜ਼ ਏ ਓਪੋਜੀਸ਼ਨ ਸੈਂਟਰ ਦੇ ਵਿੱਚ, ਹੁਣ ਵੀ ਇਹਨਾਂ ਨੂੰ ਰੋਜ਼ ਅਸੀਂ ਕਹਿ ਰਹੇ ਹਾਂ ਕਿ ਪ੍ਰਿੰਸ ਜੀ ਠੀਕ ਹੈ, ਤੁਸੀਂ ਰੌਲਾ ਪਾਉਂਦੇ ਰਹੇ, ਥੋੜੀ ਰਾਹਤ ਤਾਂ ਤੁਸੀਂ ਦੇ ਸਕਦੇ ਹੋ ਨਾ, ਟੈਕਸ ਘਟਾ ਕੇ ਥੋੜਾ ਜਿਹਾ ਕੰਟਰੋਲ ਕਰ ਸਕਦੇ ਕਿ ਨਹੀਂ ਕਰਨਾ? ਜਾਂ ਪ੍ਰਿੰਸ ਜੀ ਆਪਾਂ ਇੱਦਾਂ ਕਰ ਲਈਏ, ਪ੍ਰਿੰਸ ਜੀ ਮੈਂ ਮੇਰਾ ਸਵਾਲ ਹੈ ਲਓ ਸਰ, ਪ੍ਰਿੰਸ ਜੀ ਜਾਂ ਤਾਂ ਇੱਦਾਂ ਕਰ ਲਿਓ ਕਿ ਇਲੈਕਸ਼ਨ ਦੇ ਨੇੜੇ ਜਾ ਕੇ ਥੋੜਾ ਜਿਹਾ ਟੈਕਸ ਘਟਾ ਦਿਓ, ਉਦੋਂ ਕਰ ਲਿਓ ਫਿਰ, ਉਹ ਤਾਂ ਤੁਸੀਂ ਪਾਲਿਸੀ ਬਣਾ ਲਈ ਹੋਣੀ ਹੈ ਨਾ। ਨਹੀਂ ਨਹੀਂ KP ਜੀ, ਇਹਦੇ ਤੇ ਆਲਰੇਡੀ ਜਿਹੜਾ ਹੈਗਾ ਵਾ, ਅਸੀਂ ਇਹਦੇ ਤੇ ਵਰਕ ਕਰ ਰਹੇ ਹਾਂ ਕਿ ਕਿਵੇਂ ਇਹਦਾ ਆਪਾਂ ਕਿਸ ਤਰੀਕੇ ਨਾਲ ਕਰ ਸਕਦੇ ਹਾਂ। ਮੈਂ ਜਿਹੜਾ ਦੱਸਿਆ ਕਿ ਸਾਨੂੰ ਜਿਹੜਾ GST ਔਰ ਵੈਟ ਜਿਹੜਾ ਪੈਟਰੋਲ ਡੀਜ਼ਲ ਤੇ ਹੈਗਾ, ਇਹਦੇ ਵਿੱਚ ਜਿਹੜੀਆਂ ਇੰਪਲੀਕੇਸ਼ਨਸ ਨੇ GST ਦੀਆਂ, ਉਹਦੇ ਕਰਕੇ ਵੀ ਆ ਰਿਹਾ। ਔਰ ਦੀਵਾਨ ਅਮਿਤ ਅਰੋੜਾ ਜੀ ਨੇ ਕਿਹਾ ਕਿ ਚਿੱਠੀ ਲਿਖਣ ਤੇ ਤੁਸੀਂ ਬਾਕੀ ਅਧਿਕਾਰਾਂ ਤੇ ਕਬਜ਼ਾ ਕਰਦੇ ਹੋ, ਸੈਂਟਰ ਸਰਕਾਰ ਬਾਕੀ ਫੈਡਰਲ ਸਟਰਕਚਰ ਦੇ ਵਾਰ ਕਰਦੀ ਹੈ, ਤੁਸੀਂ GST ਚ ਲੈ ਆਓ ਪੈਟਰੋਲ ਡੀਜ਼ਲ, ਤੁਸੀਂ ਕੋਈ ਚੰਗੇ ਕੰਮ ਵਾਸਤੇ ਵੀ ਕੋਈ ਕੰਮ ਕਰ ਲਓ ਨਾ। ਤੁਸੀਂ ਤਿਆਰ ਹੋ, ਕਾਂਗਰਸ ਤਿਆਰ ਹੈ, ਪ੍ਰਿੰਸ ਖੁੱਲਰ ਜੀ, ਪ੍ਰਿੰਸ ਖੁੱਲਰ ਜੀ ਕਾਂਗਰਸ ਤਿਆਰ ਹੈ? ਬਿਲਕੁਲ ਤਿਆਰ ਹੈ। ਚਲੋ ਬਿਲਕੁਲ ਤਿਆਰ ਹੈ। ਠੀਕ ਹੈ ਦਵਾਨ ਤਰੋੜਾ, ਕਾਂਗਰਸ ਤਿਆਰ ਹੈ, GST ਦਾਇਰੇ ਚ ਲਿਆਓ। ਧਰਮਿੰਦਰ ਪ੍ਰਧਾਨ ਜੀ ਬਹੁਤ ਬਿਆਨ ਦਿੰਦੇ ਰਹੇ, ਬਿਆਨ ਦਿੰਦੇ ਦਿੰਦੇ ਚਲੇ ਗਏ, ਉਹ ਹੁਣ ਤਾਂ ਉਹਨਾਂ ਦਾ ਡਿਪਾਰਟਮੈਂਟ ਬਦਲ ਗਿਆ। KP ਸਿੰਘ ਜੀ, ਤੁਹਾਡੀ ਜਾਣਕਾਰੀ ਚ ਹੀ ਹੈ, ਸਾਡੇ ਕੋਲ ਇਕਨੋਮਿਸਟ ਬੈਠੇ ਆ, ਇਹਨਾਂ ਦੀ ਜਾਣਕਾਰੀ ਚ ਵੀ ਹੈ ਕਿ GST ਕੌਂਸਲ ਦੀ ਮੀਟਿੰਗ ਚ ਕੇਂਦਰੀ ਵਿੱਤ ਮੰਤਰੀ ਨੇ ਕਿੰਨੀ ਵਾਰੀ ਕਿਹਾ ਇਹਨਾਂ ਮਨਪ੍ਰੀਤ ਸਿੰਘ ਬਾਦਲ ਨੂੰ ਕਿ ਭਾਈ ਇਹ GST ਜਿਹੜੀ ਹੈ ਇਹ ਪੈਟਰੋਲੀਅਮ ਪ੍ਰੋਡਕਟ GST ਦੇ ਅੰਡਰ ਲੈ ਆਓ। ਲੇਕਿਨ ਤੁਸੀਂ ਦੇਖੋ ਨਾ, ਰਾਜ ਸਰਕਾਰਾਂ ਹੀ ਨਹੀਂ ਮੰਨਦੀਆਂ, ਰਾਜ ਸਰਕਾਰਾਂ ਇਹਨਾਂ ਸੂਬਿਆਂ ਦੇ ਵਿੱਚ, ਸੂਬਿਆਂ ਦੇ ਵਿੱਚ ਸਰਕਾਰਾਂ ਸਰ ਕਹਿੰਦੀ ਧਿਰਦੀਆਂ, ਕਿਹੜੀ ਪਾਰਟੀ ਦੀਆਂ ਜ਼ਿਆਦਾ? ਚਲੋ ਠੀਕ ਹੈ ਦੀਵਾਨ ਜੀ, ਦੀਵਾਨ ਜੀ ਠੀਕ ਹੈ ਸਰ, ਦੀਵਾਨ ਜੀ ਮੇਰਾ ਜਵਾਬ ਆ ਗਿਆ ਸਰ, ਮੈਂ ਆ ਰਿਹਾ, ਵਾਪਸ ਆਊਂਗਾ, ਵਾਪਸ ਆਊਂਗਾ। ਸਹਿਮਤੀ ਬਣਨੀ ਚਾਹੀਦੀ ਹੈ। ਚਲੋ ਠੀਕ ਹੈ ਸਰ। ਇਕਬਾਲ ਸਿੰਘ, ਇਹ ਮਹਿੰਗਾਈ ਦੇ ਖਿਲਾਫ ਜਿਹੜਾ ਪ੍ਰੋਟੈਸਟ ਹੋ ਰਿਹਾ, ਤੁਹਾਡੀ ਦਿੱਲੀ ਸਰਕਾਰ ਵੀ ਇਸ ਮਹਿੰਗਾਈ ਦੇ ਖਿਲਾਫ ਬੋਲਦੀ ਪਈ ਹੈ? ਨਹੀਂ ਦੇਖੋ, ਮਹਿੰਗਾਈ ਕਿਹੜੇ ਨੂੰ ਸ਼ੂਟ ਕਰਦੀ ਹੈ, ਤਾਂ ਸਾਰਿਆਂ ਦੇ ਲਈ ਮਸਲਾ ਹੈ ਨਾ। ਸਾਡੀ ਸਰਕਾਰ ਕਿਤੇ ਮਹਿੰਗਾਈ ਤੋਂ ਮੂੰਹ ਤਾਂ ਨਹੀਂ ਫੇਰ ਸਕਦੀ, ਇਸ ਕਰਕੇ ਪ੍ਰੋਟੈਸਟ ਦਾ ਤਾਂ ਅਸੀਂ ਸਮਰਥਨ ਕਰਾਂਗੇ। ਗੱਲ ਤਾਂ BJP ਤੇ ਆ ਕੇ ਖੜਦੀ ਹੈ ਨਾ, ਵੀ BJP ਨੇ ਜਿਹੜੇ ਵਾਅਦੇ ਕੀਤੇ ਸੀ, ਆ ਮਤਲਬ ਬਹੁਤ ਹੋਈ ਮਹਿੰਗਾਈ ਕੀ ਮਾਰ, ਅਬ ਕੀ ਬਾਰ, ਮੋਦੀ ਸਰਕਾਰ ਕਿੱਡੇ ਕਿੱਡੇ ਵਾਅਦੇ ਦਿੱਤੇ ਸੀ ਇਹਨਾਂ ਨੂੰ, ਇਹ ਆਪਣੇ ਵਾਅਦੇ ਵੀ ਆ ਰਿਹਾ। ਦੀਵਾਨ ਜੀ ਆ ਰਿਹਾ ਸਰ, ਦੀਵਾਨ ਜੀ ਆ ਰਿਹਾ, ਹਾਂ ਬੋਲੋ। ਗੱਲ ਤਾਂ ਇਹ ਹੈ ਵੀ ਦਿੱਲੀ ਦੇ ਵਿੱਚ, ਦੀਵਾਨ ਜੀ ਇੱਕ ਮਿੰਟ ਆ ਰਿਹਾ ਸਰ, ਦੀਵਾਨ ਜੀ ਆ ਰਿਹਾ। ਤੁਸੀਂ ਦੇਖੋ ਜੀ, ਅਸੀਂ ਤਾਂ ਕਹਿੰਦੇ ਤੁਸੀਂ GST ਚ ਲਿਆ ਦੋ, ਤੁਹਾਡੇ ਹੱਥ ਆ ਸੈਂਟਰ ਤੇ ਸਭ ਕੁਝ, GST ਤੁਸੀਂ ਲਿਆਓ। ਜਦੋਂ ਕਾਨੂੰਨ ਹੀ ਬਣਾਤਾ GST ਦਾ, ਹੁਣ ਤੁਸੀਂ ਪ੍ਰੋਜੈਕਟ ਵਿੱਚ ਸ਼ਾਮਿਲ ਕਰ ਲਓ, ਸਟੇਟਾਂ ਦੀ ਸਹਿਮਤੀ ਦੀ ਲੋੜ ਕਿਹੜੀ ਹੈ ਤੁਹਾਨੂੰ? ਤੁਸੀਂ ਜਿਹੜਾ GST ਦਾ ਸਿਸਟਮ ਬਣਾਇਆ, ਇਹ ਤਾਂ ਸਟੇਟਾਂ ਦਾ ਗਲਾ ਘੋਟਣ ਵਾਲਾ ਬਣਾਇਆ। ਤੁਸੀਂ ਕਲੈਕਸ਼ਨ ਸੈਂਟਰ ਸਟੇਟਾਂ 'ਚ ਰੱਖੋ ਸਾਰੇ, ਸਟੇਟਾਂ ਤੁਹਾਨੂੰ ਪੈਸੇ ਦੇਣ, ਜਿਹੜਾ ਤੁਹਾਡਾ ਹਿੱਸਾ। ਇਕਬਾਲ ਜੀ ਅੱਜ ਤੁਸੀਂ ਕਹਿ ਰਹੇ ਹੋ, ਕਾਂਗਰਸ ਵੀ ਕਹਿ ਰਹੀ ਹੈ, GST ਦਾਇਰੇ 'ਚ ਲਿਆਓ ਪੈਟਰੋਲੀਅਮ ਪਦਾਰਥਾਂ ਨੂੰ। ਸਰ ਸਵਾਲ ਹੈ ਇਕਬਾਲ ਜੀ, ਉਸ ਤੋਂ ਪਹਿਲਾਂ ਕਾਂਗਰਸ ਇਹ ਸਵਾਲ ਲਗਾਤਾਰ ਚੁੱਕਦੀ ਪਈ ਹੈ ਕਿ GST ਦਾ ਸਾਡਾ ਬਕਾਇਆ ਨਹੀਂ ਦਿੰਦੀ ਕੇਂਦਰ ਸਰਕਾਰ, ਫਿਰ ਸਰ ਸਵਾਲ ਖੜੇ ਕਰਿਆ ਕਰੋ। ਇਕਬਾਲ ਜੀ ਗੱਡੀ ਉੱਥੇ ਦੀ ਉੱਥੇ ਆ। ਮੈਂ KP ਜੀ ਨਾਲ ਦੀ ਨਾਲ ਇਹ ਵੀ ਕਿਹਾ ਵੀ ਕਲੈਕਸ਼ਨ ਸੈਂਟਰ ਜਿਹੜੇ ਹੈਗੇ ਉਹ ਸਟੇਟਾਂ 'ਚ ਹੋਣਾ ਚਾਹੀਦਾ, ਸਟੇਟਾਂ ਦੇਣ ਸੈਂਟਰ ਨੂੰ।
ਸੈਂਟਰ ਦਾ ਹਿੱਸਾ ਸਟੇਟਾਂ ਕਿਉਂ ਜਾਣ ਉੱਥੇ ਭਖਾਰੀ ਬਣ ਕੇ ਇਹ ਗਲਤ ਸਿਸਟਮ ਹੈ ਕਲੈਕਸ਼ਨ ਸੈਂਟਰ ਸਾਰੇ ਸਟੇਟਾਂ 'ਚ ਹੋਣੇ ਚਾਹੀਦੇ ਜਿੰਨੇ ਵੀ ਜੀਐਸਟੀ ਦੇ ਆ महंगाई फसे देश लई केंद्र दी नवी कैबिनेट की बदलेगी डॉक्टर जीव खोसला नवी कैबिनेट कुछ बदल दूगी सिलेंडर है जो 500 रुपए आजूगा पेट्रोल है जो 50 रुपए मिलने लग पूगा पर लीटर इदा होगा राजीव खोसला जी सारे लोग सर सवेर का फोन करके पूछी जाते हैं कहते बड़ा वड्डा बदलाव होया तो बहुत वड्डे बदलाव होर भी हो जाने आम लोगों के लिए राजीव खोसला नहीं ये फेर बदल दे नाल नहीं कुछ होना सरकार दियां पॉलिसीज़ जब तक नहीं बदल दियां तुसी चेहरे बदले जेड़े फेसिस ने वो बदले पॉलिसीज़ नहीं बदलियां पॉलिसीज़ बदलन की लोड़ है असी सिर्फ एक एस्पेक्ट अजे तक चुक के देखा जिदी पेट्रोल डीजल की गल की है भी पेट्रोल डीजल के कारण महंगाई जी वधी जबकि महंगाई नूं वधाउण वाले होर बड़े फैक्टर ने सिर्फ पेट्रोल डीजल नहीं है ठीक है मुख तौर पर पेट्रोल डीजल है पर जिहड़ा आत्मनिर्भर भारत है उहदे तहत बजट 2021 दे विच 1250 चीजा के रेट बधाते जिहड़ियां कस्टम उहनां ते कस्टम ड्यूटी हाइक करती 1600 जिहड़ियां ड्यूटी 1600 जिहड़ियां चीजां सीगियां उहनां दे रेट जिहड़े सी पिछले साल बजट 2020 दे वेले वधाए सी उहनूं कौन जस्टिफाई करेगा और जिथे तक पेट्रोल डीजल की उहदी गल आउंदी है पेट्रोल डीजल तो यूएई और जिस तरीके नाल साउदी अरेबिया का आपस दे विच कन्फलिक्ट चल रहा तां एस्टीमेट्स ये कह रहे हैं $80 पर बैरल क्रूड पहुंचेगा तो साडियां सरकारां दे कोल उहदे लई की जवाब है क्या असी उस दे लई तैयार है तीजी चीज जिहड़ी दीवान जी गल कर रहे सी वी लेबर कॉस्ट जिहड़ी वध गई लेबर नूं तां तुसीं नौकरियां तों कढाता 4 घंटे का जिहड़ा लॉकडाउन होया उहदे करके 12.5 करोड़ लोग लेबर तों बाहर हो गए आ लेटेस्ट एस्टीमेट सीएमआईई दे आए हैं भी जनवरी तो जून जां मार्च अप्रैल तो लैके जून तक 2.5 करोड़ लोग नौकरी तो बाहर हो गए खोसला जी तुम कह रहे हो कि लेबर तो लोग बाहर हो गए 4-4 घंटे वाला सर लेबर ला दी भी गल कर लो खोसला जी उन्होंने भुलते पे हो बिल्कुल ठीक है जी लेबर लॉ इदां दे स्ट्रिंजेंट आ रहे हैं जिहदा कोई हथ सिर पैर है नहीं गा उहदा मौका तो देखण ਕਿਹੜੇ ਮੌਕੇ ਤੇ ਚੀਜ਼ ਆਉਣੀ ਹੁੰਦੀ ਮੈਂ ਜਿੱਦਾਂ ਆਤਮ ਨਿਰਭਰ ਭਾਰਤ ਦੀ ਗੱਲ ਕੀਤੀ ਹੈ ਮੌਕਾ ਕੀ ਸੀ ਕਦੋਂ ਤੁਸੀਂ ਆਤਮ ਨਿਰਭਰ ਭਾਰਤ ਲਾਂਚ ਕੀਤੀ ਹੈ ਜਦੋਂ ਤੁਹਾਡੇ ਕੋਲ ਪਿਛਲਾ 7 ਸਾਲ ਦਾ ਵਕਫਾ ਸੀਗਾ ਉਦੋਂ ਕਰ ਲੈਂਦੇ ਆਤਮ ਨਿਰਭਰ ਇਹ ਹੁਣੇ ਆ ਕਿ ਚੀਨ ਦੇ ਨਾਲ ਗਲਵਾਨ ਦੇ ਵਿੱਚ ਸਾਡੀ ਲੜਾਈ ਹੋਈ ਹੈ ਚੀਨ ਨੇ ਫਾਰਮਾਸਿਊਟੀਕਲ ਜਿਸ ਦੇ ਨਾਲ ਵੈਕਸੀਨੇਸ਼ਨ ਬੰਨੀ ਉਹਦੇ 70% ਰੇਟ ਵਧਾਤੇ ਤਾਂ ਸਾਡੇ ਲਈ ਤਾਂ ਕੀਮਤਾਂ ਜਿਹੜੀਆਂ ਆਟੋਮੈਟਿਕਲੀ ਵੱਧ ਗਈਆਂ ਉਹ ਜਿਹੜੀ ਗੱਲ ਤੁਸੀਂ ਕੀਤੀ ਨਾ ਚਿਹਰੇ ਬਦਲਣੇ ਚਿਹਰਿਆਂ ਦੇ ਨਾਲ ਨਹੀਂ ਕੁਝ ਹੋਣਾ ਪਾਲਿਸੀਜ਼ ਜਿਹੜੀਆਂ ਉਹ ਬਦਲਣ ਦੀ ਲੋੜ ਹੈ ਐਡੀਬਲ ਆਇਲਸ ਜਿਹੜੀਆਂ ਜਿਹਦੀ ਤੁਸੀਂ ਖਾਣ ਦੇ ਤੇਲ ਦੀ ਗੱਲ ਕੀਤੀ ਹੈ ਜਾਂ ਦਾਲਾਂ ਦੀ ਗੱਲ ਕੀਤੀ ਹੈ ਇਹਦੇ ਰੇਟ ਅੱਜ ਵੱਧ ਰਹੇ ਹਨ 1 ਸਾਲ ਤੋਂ ਵੱਧ ਰਹੇ ਹਨ ਸਰਕਾਰ ਨੇ ਇਹਦੇ ਉੱਤੇ ਐਕਸ਼ਨ ਕਦੋਂ ਲਿੱਤਾ ਸਰਕਾਰ ਦੀ ਨੀਂਦ ਕਦੋਂ ਟੁੱਟੀ ਹੈ ਮਾਰਚ ਦੇ ਵਿੱਚ ਜਾ ਕੇ ਮੈਂ ਆ ਰਿਹਾ ਖੋਸਲਾ ਜੀ ਮਲੇਸ਼ੀਆ ਔਰ ਸ਼ਿਕਾਗੋ ਦੇ ਵਿੱਚ ਸੋਇਆਬੀਨ ਤੇ ਉਹਦੀ ਰੇਟ ਵੱਧ ਰਹੇ ਹੈ ਪਾਮ ਆਇਲ ਦੇ ਸਰਕਾਰ ਕਦੋਂ ਜਾਗੀ ਹੈ ਮਾਰਚ ਦੇ ਵਿੱਚ ਜਾ ਕੇ ਠੀਕ ਹੈ ਦੀਵਾਨ ਜੀ ਸਰ ਆਤਮਨਿਰਭਰ ਭਾਰਤ ਦਾ ਮਤਲਬ ਇਹ ਹੈ ਕਿ ਸਰਕਾਰ ਕੁਝ ਨਹੀਂ ਪੁੱਛੂਗੀ ਹੁਣ ਤੁਸੀਂ ਆਪੇ ਜਿਓ 100 ਰੁਪਏ ਤੋਂ ਮਹਿੰਗਾ ਤੇਲ ਲਓ ਪਾਮ ਆਇਲ ਮਹਿੰਗਾ ਲਓ ਸਰੋਂ ਦਾ ਤੇਲ ਮਹਿੰਗਾ ਲਓ ਡੀਜ਼ਲ ਮਹਿੰਗਾ ਲਓ ਆਤਮਨਿਰਭਰ ਭਾਰਤ ਸਰ ਇਹ ਹੈ ਦੀਵਾਨ ਜੀ ਕੇਪੀ ਸਿੰਘ ਜੀ ਮੈਂ ਸਤਿਕਾਰ ਕਰਦਾ ਵਾਂ ਖੋਸਲਾ ਜੀ ਦਾ ਲੇਕਿਨ ਖੋਸਲਾ ਜੀ ਨੂੰ ਇਹ ਗੱਲ ਨਹੀਂ ਭੁੱਲਣੀ ਚਾਹੀਦੀ ਹੈ ਕਿ ਐਤਕੀ ਲਾਕਡਾਊਨ ਜਿਹੜਾ ਸੀ ਉਹ ਰਾਜ ਸਰਕਾਰਾਂ ਦੇ ਹੱਥ ਦੇ ਵਿੱਚ ਸੀ ਉਹ ਸੈਂਟਰਲ ਗਵਰਨਮੈਂਟ ਦੇ ਹੱਥ ਦੇ ਵਿੱਚ ਨਹੀਂ ਸੀ ਇਹਨਾਂ ਨੇ ਮੋਦੀ ਗਵਰਨਮੈਂਟ ਦੇ ਉੱਤੇ ਅਟੈਕ ਕੀਤਾ ਕਿ ਲਓ ਜੀ ਮੋਦੀ ਗਵਰਨਮੈਂਟ ਕਰਕੇ 4 ਘੰਟੇ ਲੇਬਰ ਬਾਹਰ ਹੋ ਗਈ ਇਹ ਹੋ ਗਿਆ ਬਈ ਲਾਕਡਾਊਨ ਦਾ ਸਿਸਟਮ ਜਿਹੜਾ ਵਾ ਉਹ ਰਾਜ ਸਰਕਾਰਾਂ ਦੇ ਹੱਥ 'ਚ ਸੀ ਤੁਸੀਂ ਐਡੇ ਵੱਡੇ ਦੀਵਾਨ ਜੀ ਇੱਕ ਮਿੰਟ ਦੀਵਾਨ ਜੀ ਸਰ ਆਪਾਂ ਚੀਜ਼ਾਂ ਕਲੀਅਰ ਕਰਕੇ ਫਿਰ ਅੱਗੇ ਤੁਰੀਏ ਸਰ ਦੀਵਾਨ ਜੀ ਇਸ ਤੋਂ ਪਹਿਲਾਂ ਲਾਕਡਾਊਨ ਤੁਸੀਂ ਲਾਇਆ ਇਹਦਾ ਮਤਲਬ ਸਟੇਟ ਦਾ ਜਿਹੜਾ ਸਬਜੈਕਟ ਸੀਗਾ ਤੁਸੀਂ ਵਰਤਿਆ ਦੀਵਾਨ ਜੀ ਗਲਤੀ ਮੰਨਦੇ ਹੋ ਤੁਸੀਂ ਇਸ ਤਰ੍ਹਾਂ ਬਿਲਕੁਲ ਨਹੀਂ ਐਤਕੀ ਲਾਕਡਾਊਨ ਜਿਹੜਾ ਰਾਜ ਸਰਕਾਰਾਂ ਦਾ ਹੋਇਆ ਜਿੰਨਾ ਵਪਾਰ ਹੈ ਜਿੰਨੇ ਇੰਡਸਟਰੀਸਟ ਆ ਸਾਰੇ ਦੁਖੀ ਆ ਕੇਪੀ ਜੀ ਇੱਕ ਮਿੰਟ ਪ੍ਰਿੰਸੀ ਦੇ ਦਿਓ ਬੋਲੋ ਦੀਵਾਨ ਜੀ ਬੋਲੋ ਸਰ ਤੁਹਾਡਾ ਹੀ ਟਾਈਮ ਹੈ ਸਰ ਲੋਕ ਇਸ ਲਈ ਤੁਹਾਨੂੰ ਸਵਾਲ ਕਰਦੇ ਪਏ ਆ ਮਹਿੰਗਾਈ ਘਟਾਓ ਦੇਖੋ ਐਸ ਵਾਰੀ ਕੀ ਹੋਇਆ ਕਿ ਮਨੀ ਮਾਰਕੀਟ ਜਿਹੜੀ ਟਾਈਟ ਹੈ ਹਰ ਇੰਡਸਟਰੀਸਟ ਦੁਖੀ ਹੈ ਕਿਉਂਕਿ ਇਹਨਾਂ ਨੇ ਇੰਡਸਟਰੀ ਜਿਹੜੀ ਆ ਚਾਲੂ ਰੱਖ ਲਈ ਸਾਰਿਆਂ ਦੇ ਅੰਦਰ ਦੀਵਾਨ ਜੀ ਇੱਕ ਮਿੰਟ ਆਪਾਂ ਫੈਕਟ ਤੇ ਚੱਲੀਏ ਸਰ
राजीव खोसला होर ने साढ़े एक मिनट सर सुन तो लो ना सर सुन लो सर साढ़े 1200 चीज़ा एक गिनाइया उस बाद 1600 अगले बजट दिया गिनाइया तुम सारिया महंगी कीतिया सर इन तो किवें पासा वट लोगे दीवान जी महंगिया महंगिया स्वाभाविक है तुसी देखो एडा वड्डा रेलवे का इंफ्रास्ट्रक्चर महंगाई कटूगी नहीं मतलब यही है चलो ठीक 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 है ठीक है सर दीवान जी दीवान जी ठीक है सर दीवान जी ठीक मैं आ रहा सर आ रहा उस तो बाद महंगाई वधदी है आ रहा सर आ रहा आ रहा सर हाँ प्रिंस जी बोलो केपी जी जिवें मैं तुहानूं अगे दस्सिया कि दीवान जी ने सारा कुछ लॉकडाउन करोना ते पाता पिछले लॉकडाउन का फेलियर सी इहनां दा 14 करोड़ लोग सारा इहदी आरटीआई ने जी 14 करोड़ लोग बेरोजगार होए सड़कां ते मजदूर मर गए पैदल चल चल के इहनां किसे दी सार नहीं लई अज दीवान जी कहिंदे आ कि रेलवे साल तों बंद रिहा सेंटर सरकार जिहड़ी हुंदी आ ना जी सूबिआं दी मां हुंदी आ तुसीं 25 लख करोड़ केपी जी इहनां कल्ला पेट्रोल डीजल दी एक्साइज चों कमाया मैनूं दसो किसे नूं की दिता पीएम केयर फंड दा जवाब किथे है तुसीं लोकां लई कीता की है एक वेलफेयर पॉलिसी मैनूं दसो ना दीवान जी एक वेलफेयर पॉलिसी तुसीं ते जिहड़े कोरोना वॉरियर्स मर गए जिन्हां दीआं डेथां हो गईआं कोर्टां ने तुहानूं झड़ां पईआं ते तुसीं कहिंदे जी असीं हुण डेथ सर्टिफिकेट कढाउणे आ तुसीं कीता की है देश लई जदों दे 7 सालां च की कीता तुसीं मैनूं दसो एक चीज गिणाओ कि आ असीं वेलफेयर स्कीम लैंदी आ असीं आ लोकां नूं कीता जिन्हां नूं तुसीं बड़ियां बड़ियां एडवरटाइजमेंट करदे सी कि घर चुल्हे नहीं हैगे जी हुण सिलेंडर पंचायत ते आ जी असीं आ चीज करती आ उह फिर मालन ते मजबूर हो गए लैण ते लोक ਤੁਸੀਂ 6000 ਰੁਪਇਆ ਕਿਸਾਨ ਦੇ ਖਾਤੇ 'ਚ ਪਾ ਕੇ ਤੁਸੀਂ ਆਪਣੀ ਪਿੱਠ ਖੜਤ ਪਾਉਂਦੇ ਹੋ ਕਿ ਬੜਾ ਅਸੀਂ ਕੰਮ ਕਰਤਾ 28 ਰੁਪਏ ਰੋਜ਼ ਦਾ ਨਹੀਂ ਬਣਦੇ ਉਹਨੇ ਦੀ ਚਾਹ ਨਹੀਂ ਮਿਲਦੀ ਕੀ ਤੁਸੀਂ ਆਸਾਨ ਕਰਦੇ ਹੋ ਲੋਕਾਂ ਦੇ ਜਿਹੜਾ ਬੋਝ ਪਾ ਕੇ ਤੁਸੀਂ ਗਰੀਬ ਕੇਪੀ ਜੀ ਇਹਨਾਂ ਨੇ ਪਾਲਿਸੀ ਬਣਾਈ ਹੈ ਕਿ ਅਸੀਂ ਗਰੀਬ ਮਾਰ ਹੀ ਦੇਣੇ ਆ ਇਹਨਾਂ ਨੇ ਕੋਈ ਕਿਸੇ ਵਰਗ ਦਾ ਨਹੀਂ ਸੋਚਿਆ ਠੀਕ ਹੈ ਮੈਂ ਵਾਪਸ ਆਉਂਗਾ ਇਕਬਾਲ ਸਿੰਘ ਜੀ ਇਕਬਾਲ ਸਿੰਘ ਜੀ ਸਾਰੀ ਪੋਲਿਟਿਕਸ ਹੋ ਰਹੀ ਹੈ इस पॉलिटिक्स ਦੇ ਵਿਚਾਲੇ ਪਬਲਿਕਲੀ ਕੁਝ ਹੈ ਤੁਹਾਡੇ ਲੋਕਾਂ ਕੋਲ ਕੋਈ ਪਲਾਨ ਹੈਗਾ ਜਾਂ ਡਿਸਕਸ ਕੀਤਾ ਜਾ ਸਕਦਾ ਸਾਰੀਆਂ ਸਿਆਸੀ ਧਿਰਾਂ ਤੇ ਡਿਸਕਸ ਕਰਨ ਵੀ ਅਸੀਂ ਪਬਲਿਕ ਨੂੰ ਰਾਹਤ ਕਿਵੇਂ ਦੇ ਸਕਦੇ ਹਾਂ ਕੋਈ ਇਹੋ ਜਿਹਾ ਪਲਾਨ ਹੈ ਇਕਬਾਲ ਸਿੰਘ ਦੇਖੋ ਕੇਪੀ ਜੀ ਗੱਲ ਇਹ ਹੈ ਵੀ ਜੇ ਤਾਂ ਅਸੀਂ ਸਾਰੇ ਸਿਰ ਜੋੜ ਕੇ ਦੇਸ਼ ਨੂੰ ਦੇਸ਼ ਸਮਝੀਏ ਤਾਂ ਸਾਨੂੰ ਚਾਈਨਾ ਨਾਲ ਮੁਕਾਬਲਾ ਕਰਨਾ ਜਦੋਂ ਚਾਈਨਾ ਦੇ ਨਾਲ ਉੱਥੇ ਸਾਡਾ ਕੀ ਜਿਹੜੀ ਪ੍ਰੋਡਕਟ ਦੀ ਕਾਸਟ ਹੈਗੀ ਇਨਪੁੱਟ ਕਾਸਟ ਉਹ ਕੀ ਮਹਿੰਗਾਈ ਕਰ ਦਿੰਦੇ ਆਪਣੇ ਦੇਸ਼ 'ਚ ਉਹਨਾਂ ਦਾ ਪ੍ਰੋਡਕਟ ਹੀ ਨਹੀਂ ਵਿਕ ਪਾਉਂਦਾ ਉਹ ਇੰਡਸਟਰੀ ਲੌਕ ਹੋ ਕੇ ਰਹਿ ਗਈ ਸਾਡੀ ਸਾਡਾ ਪ੍ਰੋਡਕਟ ਮਤਲਬ ਉਹਨਾਂ ਨੂੰ ਕੰਪਲੀਟ ਨਹੀਂ ਕਰ ਪਾਉਂਦਾ ਮੁਕਾਬਲੇਬਾਜ਼ੀ 'ਚ ਖੜਦਾ ਹੀ ਨਹੀਂ ਕਿਤੇ ਜੇ ਅਸੀਂ ਦੇਸ਼ ਨੂੰ ਆਪਣਾ ਦੇਸ਼ ਸਮਝੂਗੇ ਤਾਂ ਸਾਨੂੰ ਇੰਡਸਟਰੀਅਲਿਸਟਾਂ ਨੂੰ ਪੁੱਛ ਕੇ ਪਾਲਿਸੀਆਂ ਬਣਾਉਣੀਆਂ ਪੈਣੀਆਂ ਸਾਨੂੰ ਮਹਿੰਗਾਈ ਦਰ ਜਿਹੜੀ ਆ ਉਹ ਥੱਲੇ ਬਿਜਲੀ ਸਸਤੀ ਤੇਲ ਸਸਤਾ ਕਰਨਾ ਪੈਣਾ ਤਾਂ ਕਿ ਉਹਨਾਂ ਦੀ ਇਨਪੁੱਟ ਕਾਸਟ ਘਟੇ ਤਾਂ ਕਿ ਵਰਲਡ ਮਾਰਕੀਟ 'ਚ ਸਾਡਾ ਸਮਾਨ ਵਿਕੇ ਸਾਨੂੰ ਡਾਲਰ ਆਉਣ ਸਾਡਾ ਰੁਪਈਆ ਮਜ਼ਬੂਤ ਹੋਵੇ ਜਦੋਂ ਤੁਸੀਂ ਸਿਰ ਜੋੜ ਕੇ ਬੈਠਣਾ ਹੀ ਨਹੀਂ ਸਿਰਫ ਹਿੰਦੂਤਵ ਹਿੰਦੂਤਵ ਇਹਦੇ 'ਚ ਲੱਭਣਾ ਕੀ ਹੈ ਤੁਸੀਂ ਕੋਈ ਚੰਗੀ ਸੋਚ ਲੈ ਕੇ ਆਓ ਸਾਰਿਆਂ ਦੀ ਰਾਏ ਨਾਲ ਕੋਈ ਵਧੀਆ ਪਾਲਿਸੀਆਂ ਬਣਾਓ ਇਸ ਕਰਕੇ ਪਾਲਿਸੀਆਂ ਵੱਲ ਤਾਂ ਧਿਆਨ ਹੀ ਨਹੀਂ ਹੈਗਾ ਸਾਡਾ ਦੇਸ਼ ਡੁੱਬ ਜੂਗਾ ਖਤਮ ਹੋ ਜੂਗਾ ਟੋਟੇ ਟੋਟੇ ਹੋ ਜੂਗਾ ਬਹੁਤ ਅਰਥਚਾਰੇ ਦਾ ਬਹੁਤ ਬੁਰਾ ਹਾਲ ਹੈਗਾ ਜਦੋਂ ਤੱਕ ਕੋਈ ਸਿੰਸੀਅਰ ਸਰਕਾਰ ਨਹੀਂ ਆਊਗੀ ਸਾਡਾ ਦੇਸ਼ ਬਿਲਕੁਲ ਗਰਕ ਜੂਗਾ ਠੀਕ ਹੈ ਦੂਜੇ ਛੋਟੇ ਛੋਟੇ ਬੰਗਲਾਦੇਸ਼ ਵੀ ਸਾਡੇ ਉੱਪਰ ਚਲੇਗਾ ਸਰਮ ਦੀ ਗੱਲ ਨਹੀਂ ਸਾਡੇ ਵਾਸਤੇ ਕਿੱਥੇ ਖੜੇ ਹੋ ਤੁਸੀਂ ਗੱਲਾਂ ਮਾਰਨ ਨਾਲ ਨਹੀਂ ਕੁਝ ਹੋਣਾ 8500 ਦਾ ਤੁਸੀਂ ਜਹਾਜ਼ ਖਰੀਦ ਲੈਂਦੇ ਹੋ 3500 ਦੀ ਤੁਸੀਂ ਮੂਰਤੀ ਬਣਾ ਦਿੰਦੇ ਹੋ ਇਹਨਾਂ ਨਾਲ ਤਾਂ ਤਰੱਕੀ ਕਰੂਗਾ ਤੁਸੀਂ ਦੱਸੋ ਤਾਂ ਸਹੀ ਤੁਸੀਂ ਜੀਐਸਟੀ ਕਰਤੇ ਪ੍ਰੋਡਕਟ ਤੁਸੀਂ ਬਾਹਰ ਕਰਤੇ ਜਿਹੜੇ ਜਿਹੜੇ ਜ਼ਿਆਦਾ ਤੰਗ ਕਰਦੇ ਇਹਨਾਂ ਨੂੰ ਠੀਕ ਠੀਕ ਮਤਲਬ ਉਹ ਬਿਜਲੀ ਤੇ ਵੀ ਵੈਟ ਲਾ ਦਿਓ ਤੁਸੀਂ ਤੇਲ ਤੇ ਵੀ ਲਾ ਦਿਓ ਜਿਹੜੀਆਂ ਚੀਜ਼ਾਂ ਖਰਾਬ ਹੈ ਇਹ ਜਿੱਥੋਂ ਕਮਾਈ ਆਉਣੀ ਉੱਥੇ ਉਹ ਤੁਸੀਂ ਕਾਹ ਛੱਡਦੀਆਂ ਠੀਕ ਠੀਕ ਹੈ ਕਿਦਾਂ ਨਹੀਂ ਹੋਣੇ ਆ ਗਰੋਥ ਗਰੋਥ ਬਾਰੇ ਸੋਚੋ ਦੇਸ਼ ਦੀ ਗਰੋਥ ਕਿੱਥੇ ਜਾਣੀ ਸਾਡੇ ਬੱਚੇ ਬਾਹਰ ਜਾ ਰਹੇਗੇ ਠੀਕ ਠੀਕ ਹੈ ਦੀਵਾਨ ਜੀ ਆਮ ਆਦਮੀ ਪਾਰਟੀ ਕਹਿ ਰਹੀ ਹੈ ਪਾਲਿਸੀਜ਼ ਦੱਸੋ ਸਰ ਔਰ ਇਦਾਂ ਕਿ 1200 ਕਰੋੜ ਰੁਪਈਆ ਇਹਨਾਂ ਨੇ ਲੋਕਾਂ ਦੇ ਟੈਕਸ ਦਾ ਇਹਨਾਂ ਨੇ ਵਿਗਿਆਪਨਾਂ ਤੇ ਖਰਚ ਕਰ ਦਿੱਤਾ ਕਿ ਉਹ ਮਾਲ ਜਿਹੜਾ ਵਾ ਉਹ ਆਮ ਕਰਦਾਤਾ ਦਾ ਨਹੀਂ ਹੈਗਾ ਸੀ ਤੁਸੀਂ ਮੈਨੂੰ ਇਹ ਦੱਸੋ ਕਿ ਰੌਲਾ ਪਾਉਂਦੇ ਹਿੰਦੂਤਵ ਉਹ ਭਾਈ ਤੁਹਾਡੇ ਕੇਜਰੀਵਾਲ ਜੀ ਨੇ ਮੰਨਿਆ ਕਿ ਸਾਨੂੰ ਸਾਡੀ ਸਰਕਾਰ ਜਿਹੜੀ ਆ ਉਹ ਬਜਰੰਗ ਬਲੀ ਨੇ ਬਣਾਈ ਹੈ ਤੇ ਪੰਜਾਬ ਦੇ ਵਿੱਚ ਆ ਕੇ ਵੀ ਉਹ ਧਾਰਮਿਕ ਜਿਹੜਾ ਵਾ ਉਹ ਪ੍ਰੈਸ ਕਾਨਫਰੰਸ 'ਚ ਧਾਰਮਿਕ ਗੱਲਾਂ ਕਰਦਾ ਜੀ ਪੰਜਾਬ ਦਾ ਸੀਐਮ ਜਿਹੜਾ ਸਿੱਖ ਬਣੂਗਾ
दीवान जी इकबाल जी आप दर्शकों की दस रहे हैं सर आप दर्शकों की दस रहे हैं प्लीज प्लीज एक मिनट इकबाल जी दीवान जी प्लीज सर प्लीज मैं छोटा ब्रेक लेके वापस आना थोड़ी छोटा शांत हो जाओ थोड़ा जा आप छोटा ब्रेक लेके वापस आवे ब्रेक तो मैं ब्रेक ले लवा सर ब्रेक ले लवा दीवान जी इकबाल जी प्लीज इकबाल जी दीवान जी प्लीज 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 महंगाई क्यों नहीं सुनवाई सुनवाई इस करके नहीं हो रही क्योंकि एजेंडा फिक्स नहीं हो रहा नीति है जड़ी उससे सवाल नहीं हो रहे कि सवाल है जड़े धर्म के नाते किए जा रहे हैं इसे करके सुनवाई नहीं हो रही वापस आ रहे वड्डा सवाल यह पूछ रहे महंगाई फसे देश लिए केंद्र की नवी कैबिनेट की बदलेगी दीवान जी सर सवाल यह जे आप ठंडे दिमाग ना सोचिए सवाल यह कि धर्म के नाँ पर सियासत की जा रही है पॉलिसी से जड़िया पब्लिकली नहीं बनाई जा रही दीवान जी ये सवाल सीगा जवाब दे सकते हो तुम सिंह जी हिंदुत्व तो सुप्रीम कोर्ट ने अलाउ किया हिंदुत्व जरा वह धर्म नहीं मनिया जाता हिंदुत्व एक कल्चर है ये सरदार इकबाल सिंह जी को पता होना चाहिए हिंदुत्व तुसी कह रहे हो कल्चर है उस कल्चर दे नाल सर लोगों नूं महंगाई तो राहत मिल जूगी सर उन्हां लोगों का भी सवाल है जिहड़े हिंदुत्व के एजेंडे की गल करते हैं एक मिनट सर दीवान जी सवाल तो पूरा हो लैंदे सर सर सवाल तो पूरा हो लैन दो ना कि सवाल पूछने का हक भी सर तुम खोलोगे हम मेरे तो सर सवाल तो पूरा हो लैन दो ना इस विषय पर डिबेट करनी है कल रख लेंगे सर तुम आप शुरू की है डिबेट इस विषय से मैं थोड़ी कर रहा सर तुम मैं समझा रहे हो हिंदुत्व की होंगे सर भाई साहब इकबाल सिंह जी ने की मैं नहीं की चलो सर आप इस इशू तो पासे हो हम चलो पासे होंने प्रिंस कुलर एक मिनट सर आ रहा सर आ रहा दीवान जी आ रहा सर प्रिंस कुलर जी एक मिनट सर दीवान जी आप हम सर डिबेट आप मुद्दे पर आ जाइए ना फोकस कर रहे हैं प्रिंस कुलर जी जो इकबाल सिंह इल्जाम ला रहे हैं पॉलिसीज नहीं है गवर्नमेंट को भी सर यही इल्जाम ला रहे हैं ये महंगाई तो सर हर गवर्नमेंट वाले वही है तुहाडे वेले करोना नहीं आया सी इन्हां वेले आ गया दुखी है वो की करना प्रिंस जी नहीं देखो देखो केपी जी करोना जी तुम टर्नओवर कढ़ लो 10 साल का पिछलियां सरकारां दा कढ़ लो जो क्रूड की प्राइसिस देख लो की सी गया ते पेट्रोल डीजल का रेट की सी रसोई गैस ते सिलेंडर का की रेट सी तेल का की सी तुसी देखो कंपेयर करिए ना केपी जी आपां मैं मन्निया के करोना आ गया तुसी देखो इन्हां सारियां चीजां दे रेट वधाए जीएसटी आया इन्हां नूं एक्साइज आया स्टेटां दे जीएसटी नहीं इन्हां दित्ते साडे आरडीएफ ते भी डाका मारिया सारा कुछ कीता मैनूं ते सिर्फ मैं सिर्फ होर कुछ नहीं कहिंदा जी मैं कहिंदा ना 25 लाख करोड़ कल्ला कमाया जी इहदे पेट्रोल डीजल दे एक्साइज चों आपां लोकां लई मैनूं दीवान अमित अरोड़ा जी ये दस देण आपां लोकां दे गरीब लोकां दे वेलफेयर लई की पॉलिसी लै गए आ कोई आपां गैस सिलेंडर सस्ते कीते कोई पेट्रोल च राहत दित्ती कोई लेबर वालियां नूं राहत दित्ती कोई फैक्टरी वालियां नूं राहत दित्ती किसे बंदे नूं किसे स्टेट नूं कोई पैकेज दित्ता ठीक ठीक है मैं आ रहा अरजीत खोसला जी सरकार ने कहा सी असीं पैकेज अनाउंस कीता सर प्रिंस कुलर जी कह रहे हैं 25 लाख करोड़ रुपया इन्होंने कमा लिया सरकार कहती है असीं करोना काल दे विच एडा वड्डा पैकेज दिता खोसला साहब ये पैकेज सर आम लोगों तक पहुंचे ज सिर्फ किताबों में ही है या बयानों में अरजीत खोसला देखो जेड़ा पैकेज सरकार ने दिता है 20 लाख करोड़ का और उसका दूसरा पार्ट जो हूँ असी देखे 5-7 दिन पहला साढ़े वित्त मंत्री निर्मला सीतारामन जी ने 6.28 लाख करोड़ का दूसरा
ਭਾਗ ਜਿਹੜਾ ਉਹ ਵੀ ਜਾਰੀ ਕੀਤਾ। ਜੇ ਅਸੀਂ ਇਨ ਟੋਟੈਲਿਟੀ ਵੀ ਗੱਲ ਕਰ ਲਈਏ ਨਾ, ਜੇ ਮੈਂ ਇਹਨੂੰ ਛੱਡ ਦਵਾਂ ਵੀ ਇਹਦੇ ਚੋਂ ਕ੍ਰੈਡਿਟ ਵਾਲਾ ਪਾਰਟ ਵੀ ਇਹਦੇ ਚੋਂ ਸਾਰਾ ਲੋਨ ਦੇ ਉੱਤੇ ਹੈਗਾ, ਜੇ ਮੈਂ ਉਹ ਵੀ ਛੱਡ ਦਾਂ ਸਾਰੇ ਦਾ ਸਾਰਾ ਵੀ ਦੇਖ ਲਈਏ 26 ਲੱਖ ਕਰੋੜ ਰੁਪਈਆ, ਤਾਂ ਇਹਨੂੰ 200 ਲੱਖ ਕਰੋੜ ਦੇ ਨਾਲ ਭਾਗ ਕਰ ਲਈਏ ਤਾਂ ਇਹ ਕਿੰਨਾ ਬਣਦਾ ਹੈਗਾ? 10% ਨਹੀਂ ਬਣਦਾ ਹੈਗਾ ਇਹ। ਜਦਕਿ ਜਿਹੜੀਆਂ ਬਾਹਰਲੀਆਂ ਸਰਕਾਰਾਂ ਨੇ, ਜੇ ਅਸੀਂ ਇੰਟਰਨੈਸ਼ਨਲ ਸਰਕਾਰਾਂ ਦੀ ਗੱਲ ਕਰਦੇ ਹਾਂ, ਛੋਟੀ ਤੋਂ ਛੋਟੀ ਵੱਡੀ ਤੋਂ ਵੱਡੀ ਕੌਮਾਂਤਰੀ ਪੱਧਰ ਦੇ ਉੱਤੇ ਉਹਨਾਂ ਨੇ ਆਪਣੀ GDP ਦਾ 30% ਲੋਕਾਂ ਦੀਆਂ ਜੇਬਾਂ ਦੇ ਵਿੱਚ ਸਿੱਧੇ ਤੌਰ ਤੇ ਪਾਇਆ। ਅਮਰੀਕਾ ਦਾ ਜਿਹੜੀ ਫਿਗਰਸ ਹੈ $25,000 ਪਰ ਕੈਪੀਟਾ, ਮਤਲਬ ਪਰ ਬੰਦੇ ਨੂੰ $25,000 ਪਿਛਲੇ 16 ਮਹੀਨਿਆਂ ਦੇ ਵਿੱਚ ਉਹਨਾਂ ਨੇ ਜਾਰੀ ਕੀਤੇ ਨੇ। ਅਸੀਂ ਤਾਂ 500 ਰੁਪਈਏ 500 ਦੀਆਂ 3 ਕਿਸ਼ਤਾਂ ਦਿੱਤੀਆਂ ਸੀ, ਹੁਣ ਅਸੀਂ ਉਹਦੇ ਤੇ 80 ਕਰੋੜ ਲੋਕਾਂ ਨੂੰ ਸਿਰਫ ਆ ਜਿਹੜਾ ਦੇ ਰਹੇ ਹਾਂ ਜਿਹੜੇ ਐਸਟੀਮੇਟਸ ਆ ਉਹ ਕਹਿੰਦੇ ਆ 97% ਲੋਕ ਜਿਹੜੇ ਆ, ਜਿਹਦੇ ਤੁਸੀਂ ਔਰ ਮੈਂ ਅਸੀਂ ਸਾਰੇ ਆਉਂਦੇ ਹਾਂ, 97% ਲੋਕਾਂ ਦੀ ਜਿਹੜੀ ਰੀਅਲ ਇਨਕਮ ਹੈ, ਅਸਲ ਇਨਕਮ ਜਿਹੜੀ ਹੈ ਉਹ ਘਟ ਗਈ ਹੈ। ਪਿਛਲੇ 1.5 ਸਾਲ ਦੇ ਅੰਦਰ ਲੋਕਾਂ ਦੀ ਅਸਲ ਕਮਾਈ ਜਿਹੜੀ ਹੈ ਘਟ ਗਈ ਹੈ। ਸਰ ਵਧੀ ਕਿੰਨੀ ਹੈ ਖੋਸਲਾ ਸਾਹਿਬ, ਵਧੀ ਕਿੰਨੀ ਹੈ ਕਮਾਈ, ਵਧੀ ਕਿੰਨੀ ਹੈ ਸਰ? ਉਹ ਆਪਾਂ ਨੂੰ ਪਤਾ ਜੀ ਸਾਰਿਆਂ ਨੂੰ ਕਿਹਨਾਂ ਦੀ ਵਧੀ ਹੈ, ਕਿਹੜੀ ਸਰਮਾਏਦਾਰੀ ਨੂੰ ਵਧੀ ਹੈ, ਉਹ ਆਪਾਂ ਸਾਰਿਆਂ ਨੂੰ ਪਤਾ। ਉਹਦੇ ਤੇ ਆਪਾਂ ਫਿਰ ਕਿਸੇ ਵੇਲੇ ਚਰਚਾ ਦਾ ਵਿਸ਼ਾ ਬਣਾ ਲਾਂਗੇ ਉਹਨੂੰ। ਦੂਜੀ ਜਿਹੜੀ ਚੀਜ਼ ਹੈ ਇਹਦੇ ਵਿੱਚ, ਇੱਕ ਹੋਰ ਐਸਟੀਮੇਟਸ ਆਇਆ PEW ਰਿਸਰਚ ਦਾ, ਜਿਹੜਾ ਪਿਊ ਰਿਸਰਚ ਹੈ, ਉਹਨੇ ਕਿਹਾ ਵੀ ਪਿਛਲੇ 16 ਮਹੀਨਿਆਂ ਦੇ ਵਿੱਚ 7.5 ਕਰੋੜ ਲੋਕ ਜਿਹੜੇ ਹੈ ਪਾਵਰਟੀ ਦੇ ਵਿੱਚ, ਗਰੀਬੀ ਦੇ ਵਿੱਚ ਚਲੇ ਗਏ ਆ। ਜਿਹੜੇ ਲੋਅਰ ਮਿਡਲ ਕਲਾਸ ਸੀਗੀ ਉਹ ਪਾਵਰਟੀ ਦੇ ਵਿੱਚ ਖਿਸਕ ਗਈ ਹੈ। ਜਿਹੜੀ ਮੈਂ ਕੋਈ ਕਾਂਗਰਸ ਦੀ ਵਡਿਆਈ ਨਹੀਂ ਕਰਨ ਲੱਗਾ, ਪਰ ਜਿਹੜੀ ਡਾਕਟਰ ਮਨਮੋਹਨ ਸਿੰਘ ਦੀਆਂ ਨੀਤੀਆਂ ਸੀ ਉਹਦੇ ਚ ਕਿਤੇ ਨਾ ਕਿਤੇ ਉੱਤੇ ਆਏ ਸੀ ਲੋਕ। ਔਰ ਇਹ ਜਿਹੜੀ ਸਾਡੇ ਹਾਲਾਤ ਨੇ, ਜਿਹੜੀਆਂ ਸਾਡੀਆਂ ਪਾਲਿਸੀਜ਼ ਹੈ, ਜਿੱਦਾਂ ਦੀਆਂ ਨੀਤੀਆਂ ਬਣੀਆਂ, ਲੋਕ ਜਿਹੜੇ ਅਰਜੀਵ ਖੋਸਲਾ ਜੀ, 2 ਸਾਲ ਪਹਿਲਾਂ ਤੋਂ ਪਿੱਛੇ ਚੱਲ ਜਾਈਏ ਆਪਾਂ, 5 ਸਾਲ ਦੇ ਵਿੱਚ ਮੋਦੀ ਸਰਕਾਰ ਦੀ ਆਰਥਿਕ ਨੀਤੀ ਹੈ ਜਿਹੜੀ ਮਨਮੋਹਨ ਸਿੰਘ ਵਾਲੀ ਆਰਥਿਕ ਨੀਤੀ ਦੇ ਮੁਕਾਬਲੇ ਕਿੰਨੀ ਕੁ ਬਿਹਤਰ ਰਹੀ? ਦੇਖੋ ਜੀ, ਨੀਤੀਆਂ ਜਿਹੜੀਆਂ ਨੇ, ਜਦੋਂ ਆਪਾਂ ਨੀਤੀਆਂ ਦੀ ਗੱਲ ਕਰਦੇ, ਨੀਤੀਆਂ ਹਮੇਸ਼ਾ ਲੌਂਗ ਟਰਮ ਦੇ ਵਿੱਚ ਦੇਖੀਆਂ ਜਾਂਦੀਆਂ। ਜਿਹੜੀਆਂ ਲੌਂਗ ਟਰਮ, ਜਿੱਦਾਂ ਹੁਣ ਜਿਹੜੇ ਡਿਸੀਜਨ ਲਿੱਤੇ ਗਏ, ਡੀਮੋਨੇਟਾਈਜੇਸ਼ਨ ਜਾਂ GST ਦਾ ਡਿਸੀਜਨ, ਇਹਨੂੰ ਜੇ ਲੌਂਗ ਟਰਮ ਦੇ ਵਿੱਚ ਹੌਲੀ ਹੌਲੀ ਲੈ ਕੇ ਆਉਂਦੇ ਤਾਂ ਹੋ ਸਕਦਾ ਅੱਜ ਹਾਲਾਤ ਕੁਛ ਹੋਰ ਹੁੰਦੇ। ਜਿਸ ਸ਼ਾਰਟ ਨੋਟਿਸ ਦੇ ਉੱਤੇ 4-4 ਘੰਟੇ ਦੇ ਵਿੱਚ ਆ ਕੇ ਇਹਨਾਂ ਨੂੰ ਐਲਾਨ ਕਰਤਾ ਕਿ ਅਸੀਂ GST ਕਰਤੀ, ਡੀਮੋਨੇਟਾਈਜੇਸ਼ਨ ਕਰਤੀ, ਉਹਨਾਂ ਦਾ ਲੋਕਾਂ ਦੇ ਉੱਤੇ ਐਡਵਰਸ ਇਫੈਕਟ ਹੋਇਆ। ਚਾਹੇ 1 ਮੌਤ ਹੁੰਦੀ ਹੈ ਕਿਸੇ ਬੰਦੇ ਦੀ ਕਿਸੇ ਨੀਤੀ ਕਰਕੇ, ਉਹਦਾ ਵੀ ਓਨਾ ਹੀ ਨੁਕਸਾਨ ਆ ਉਸ ਪਰਿਵਾਰ ਨੂੰ ਔਰ ਪੂਰੇ ਹਿੰਦੁਸਤਾਨ ਨੂੰ ਔਰ ਵਰਲਡ ਓਵਰ ਸਾਡੀ ਇਮੇਜ ਦੇ ਉੱਤੇ, ਜੋ 115 ਲੋਕਾਂ ਦੀ ਡੈਥ ਦੇ ਨਾਲ ਹੁੰਦਾ। ਜਿਹੜੀ ਗੱਲ ਪਹਿਲਾਂ ਵੀ ਕੀਤੀ ਹੈ ਵੀ ਜਿਹੜਾ ਮਾਈਗ੍ਰੇਟਰੀ ਲੇਬਰ ਸੀਗਾ, ਇਹਨਾਂ ਪਾਲਿਸੀਆਂ ਦੇ ਕਾਰਨ 4 ਘੰਟੇ ਦੀ ਤਾਲਾਬੰਦੀ ਤੇ ਮਾਈਗ੍ਰੈਂਟ ਲੇਬਰ ਕਿੰਨੇ ਲੋਕ ਜਿਹੜੇ ਨੇ ਉਹਨਾਂ ਨੂੰ ਸਫਰਿੰਗਸ ਹੋਈਆਂ ਨੇ। ਤਾਂ ਪਾਲਿਸੀਜ਼ ਜਿਹੜੀਆਂ ਨੇ ਲੌਂਗ ਟਰਮ ਦੇ ਵਿੱਚ ਹੁੰਦੀਆਂ ਨੇ, ਜੇ ਅਸੀਂ ਉਹਨਾਂ ਨੂੰ ਲੌਂਗ ਟਰਮ ਦੇ ਵਿੱਚ ਹੀ ਦੇਖਾਂਗੇ ਉਹ ਠੀਕ ਰਹੇਗਾ। ਅਰਜੀਵ ਖੋਸਲਾ, ਇੱਕ ਸਵਾਲ ਦਾ ਜਵਾਬ ਦਿਓ, ਉਸ ਤੋਂ ਬਾਅਦ ਮੈਂ ਅਗਲੇ ਮਹਿਮਾਨ ਕੋਲ ਜਾਣਾ। ਜਿਹੜੀ ਹੁਣ ਮਹਿੰਗਾਈ ਚੱਲਦੀ ਪਈ ਹੈ, ਇਹ GST ਡੀਮੋਨੇਟਾਈਜੇਸ਼ਨ ਉਹਦਾ ਅਸਰ ਹੈ ਅੱਜ ਦੀ ਮਹਿੰਗਾਈ ਦਾ? ਨਹੀਂ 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 ਨਹੀਂ, GST ਡੀਮੋਨੇਟਾਈਜੇਸ਼ਨ ਉਹਦਾ ਤਾਂ ਹੈ ਹੀ ਹੈ। ਉਸਦੇ ਨਾਲ ਜਿਹੜੀਆਂ ਪਿਛਲੇ 1.5 ਸਾਲ ਦੇ ਵਿੱਚ ਪੈਂਡੈਮਿਕ ਦੇ ਵੇਲੇ ਜਿਹੜੀਆਂ ਨੀਤੀਆਂ ਬਣੀਆਂ ਨੇ, ਜਿਹੜੀਆਂ ਮਾੜੀਆਂ ਨੀਤੀਆਂ ਮੈਂ ਕਹੂੰਗਾ ਵੀ ਜਿਹੜੀਆਂ ਉਹ ਸਾਰੀ ਹੋਈ ਹੈ, ਇਹ ਉਹਦਾ ਜ਼ਿਆਦਾ ਅਸਰ ਹੈ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਪੈਟਰੋਲ ਡੀਜ਼ਲ ਜਦੋਂ $20 ਪਰ ਬੈਰਲ ਚਲਾ ਗਿਆ ਸੀਗਾ, ਉਸ ਵੇਲੇ ਸਾਡੇ ਤੇ ਤੇਲ ਦੀ ਮਾਰ ਪੈ ਰਹੀ ਸੀ, ਉਸ ਵੇਲੇ ਵੀ ਟੈਕਸ ਲੱਗ ਰਹੇ ਸੀ। ਕਿਹੜੀ ਨੀਤੀ ਸੀ ਜੀ ਉਸ ਵੇਲੇ? ਆਪਾਂ ਕਹਿੰਦੇ ਹਾਂ ਪੈਟਰੋਲ ਨੂੰ ਅਸੀਂ ਡੀਕੰਟਰੋਲ ਕੀਤਾ, ਇਹ ਡੀਕੰਟਰੋਲ ਨਹੀਂ, ਇਲੈਕਸ਼ਨ ਕੰਟਰੋਲਡ ਹੈਗਾ ਤੇਲ। ਜਦੋਂ ਤੱਕ ਇਲੈਕਸ਼ਨਾਂ ਨਹੀਂ ਸੀ 5 ਸੂਬਿਆਂ ਦੀਆਂ, ਪੈਟਰੋਲ ਡੀਜ਼ਲ ਦੇ ਰੇਟ ਨਹੀਂ ਸੀ ਵਧੇ। ਇੱਕ ਚੀਜ਼, ਦੂਜੀ ਚੀਜ਼ ਜਿਹੜੀ ਹੈ ਬਈ, ਇਹ ਜਿਹੜੀ ਇਨਫਲੇਸ਼ਨ ਹੈ, ਇੰਪੋਰਟਡ ਇਨਫਲੇਸ਼ਨ ਹੈ, ਇਸ ਵੇਲੇ ਜਿਹੜੀ ਸਾਡੇ ਕੋਲ ਇਨਫਲੇਸ਼ਨ ਆ ਰਹੀ ਹੈ, ਇੰਪੋਰਟਡ ਹੈ। ਬਾਹਰ ਮੁਲਕਾਂ ਦੇ ਵਿੱਚ ਕੀ ਹੋਇਆ, ਤੇਲ ਦੇ ਰੇਟ ਕਿਉਂ ਵੱਧ ਰਹੇ? ਉੱਥੇ ਇਕਨੋਮਿਕ ਰਿਕਵਰੀ ਆ ਗਈ ਹੈ,
ठीक है इकबाल सिंह, किसानों की गल मनफी हो रही है, किसानों की गल ही नहीं हो रही। मेरा सवाल है कि किसानों ही मोर्चा क्यों खोलना पै रहा है? आम लोग किसानों तुरते पे है, महंगाई के खिलाफ चाहे मोर्चा हो, चाहे खेती कानून का मुद्दा हो, चाहे कोई होर मुद्दा हो, हर मुद्दे के उत्ते किसान बोलते पे है। उत्थे दिल्ली बॉर्डर पर बैठे हुए वो हर जगह पर प्रोटेस्ट करते पे है, आम लोग हैगे है, तुहाडे वर्गियां धिरां हैगियां उहदे विच? इकबाल सिंह देखो, जो किसान अंदोलन है उन्होंने पहले दिन तो एक स्टैंड लिया हुआ भी किसी पोलीटिकल पार्टी को असी एंटर नहीं होने देना, तो ना असी उत्थे बोलन देना। जिन्हें बैठना आके लोगों च बैठे वो साढ़े वॉलंटियर उत्थे बैठे है, असी कोई मोहरी होकर उत्थे झंडे लेके नहीं जाना भी असी कोई लख अलग दिख दिखाउणी उत्थे, क्योंकि उन्होंने देखो जिहड़े जांदे भी हैं मूहरे उन्होंने उत्थे खदेड़िया भी है। इस करके वह चीजा जो उन्होंने फ्रंट लाइन से आप ही वधिया काम कर रहे हैं, तो सानू उहदे विच दखल देने की कोई लोड़ नहीं है। जिन जो सत्तों सेवा मांगते उसी करी जाने। नहीं नहीं, मेरा सवाल सी इकबाल सिंह, मेरा सवाल यह सीगा जिवें महंगाई के खिलाफ किसानों ने मोर्चा खोलिया है, उन्हें तो उन्होंने सारे लोगों को सद्दा दिता सीगा तुसी आओ सड़कां ते भाई, आम लोग निकले है? मेरा सवाल तो यह इकबाल सिंह। नहीं चलो जो भी निकले हैं बस है तो ठीक कॉज है ना, हुण उन्हां दा सद्दा है जिहड़ा उह किसानां दे नाल ते सारा हर तबका जुड़िया ना, किसानां ने एक पहल करी है, पर दुखी तो सारे लोग सी। किसानां दे अंदोलन च हर वर्ग गया सीगा, हर वर्ग की सपोर्ट हैगी किसानां नूं। इस करके जो अज किसानां दा मोर्चा चल रहा वह लोगों की सपोर्ट नाल ही चल रहा, इस करके यह नहीं है भी उन्होंने नाल होर लोग नहीं, लोग शामिल है उन्होंने नाल सारे। चलो ठीक है, एक होर छोटा ब्रेक लूंगा, ब्रेक तो बाद असीं आखिरी हिस्से विच आवांगे। वध रही महंगाई क्यों नहीं सुनवाई, वापस आ रहा। महंगाई च फसे देश लई केंद्र दी नवीं कैबिनेट की बदल गई? प्रिंस कुलर जी, कोई सर सोल्यूशन हैगा तुहाडे कोले? तुसीं इन्ने साल सरकार चलाई है, तुहाडी धिर ने इन्नी पुरानी पार्टी है, तुसीं सारे कहिंदे हो कि साडियां आर्थिक नीतियां बहुत वधिया सीगियां, उन्हां दे वी बड़े सारे सवाल हैगे प्रिंस कुलर, उन्हां सवालां नूं खंगालांगे तां डिबेट होर पासे चल जाऊगी। होण वाली सरकार दे अगे एड्डियां वड्डियां चुनौतियां खड़ियां, इन्हां नूं कोई सलाह दे दो जे तुहाडे कोल हैगी है तां, कि सिर्फ आपां सियासत करनी है सारिआं ने? प्रिंस कुलर नहीं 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 केपी जी, कोई सियासत नहीं। देखो गल आ ਜਿਵੇਂ ਤੁਸੀਂ ਦੇਖ ਰਹੇ ਹੋ ਇਹ ਹੰਕਾਰ ਨਾਲ ਭਰੀ ਸਰਕਾਰ ਆ, ਇਹ ਜਿਹੜੀ ਜਦੋਂ ਸੱਤਾ ਤੇ ਲੁਟੇਰੇ ਕਾਬਜ ਹੋ ਜਾਂਦੇ ਆ ਨਾ ਜੀ, ਉਦੋਂ ਆਮ ਜਨਤਾ ਦਾ ਇਹੋ ਹੀ ਹਾਲ ਹੁੰਦਾ, ਇਤਿਹਾਸ ਰਿਹਾ। ਇਹ ਦੇਖੋ ਕੇਪੀ ਜੀ, ਇਹਨਾਂ ਨੂੰ ਕੋਈ ਵੀ ਸਲਾਹ ਦੇਈਦੀ ਹੈ ਨਾ, ਕੋਈ ਆਪੋਜੀਸ਼ਨ ਚਾਹੇ ਉਹ ਰਾਹੁਲ ਗਾਂਧੀ ਜੀ ਚਾਹੇ ਸਾਡੇ ਮੈਡਮ ਸੋਨੀਆ ਗਾਂਧੀ ਜੀ ਜਾਂ ਹੋਰ ਲੀਡਰ ਇਹਨਾਂ ਨੂੰ ਸਲਾਹ ਦਿੰਦੇ ਆ, ਇਹ ਪਹਿਲਾਂ ਉਹਦਾ ਮਜ਼ਾਕ ਉਡਾਉਂਦੇ ਆ, ਔਰ ਜਦੋਂ ਇਹਨਾਂ ਨੂੰ ਪਤਾ ਲੱਗਦਾ ਕਿ ਇਹ 'ਚ ਫੇਲ ਹੋ ਗਏ, ਫਿਰ ਉਹਨੂੰ ਇੰਪਲੀਮੈਂਟ ਕਰਦੇ ਨੇ। ਉਹ ਪਿੱਛੇ ਚਾਹੇ ਨੀਟ ਪੇਪਰ ਦੀ ਐਗਜ਼ਾਮ ਦੀ ਗੱਲ ਸੀ, ਚਾਹੇ ਉਹ ਸਕੂਲਾਂ ਦੀ ਗੱਲ ਸੀ ਜੀ, ਅਸੀਂ ਥਰਡ ਸੈਕੰਡ ਵੇਵ ਤੋਂ ਪਹਿਲਾਂ ਰੌਲਾ ਪਾਇਆ ਕਿ ਇੰਤਜ਼ਾਮ ਕਰ ਲਓ, ਰਾਹੁਲ ਗਾਂਧੀ ਜੀ ਨੇ ਕਿਹਾ, ਪਾਰਲੀਮੈਂਟਰੀ ਕਮੇਟੀ ਨੇ ਕਿਹਾ, ਅਜੇ ਮਾਕਾ ਜੀ ਉਹਦੇ ਸੀ, ਇਹਨਾਂ ਨੂੰ ਕਹਿੰਦੇ ਰਹੇ, ਇਹਨਾਂ ਕੋਈ ਧਿਆਨ ਨਹੀਂ ਦਿੱਤਾ। ਔਰ ਉਹਦੇ ਹਾਲਾਤ ਇਹਨਾਂ ਦੇਖੇ ਜੀ, ਉਹ ਸਾਰੇ ਮੁਲਕ ਨੂੰ ਪਤਾ, ਬਾਹਰ ਠੂ ਠੂ ਹੋ ਗਈ ਸਾਰੇ ਹਿੰਦੁਸਤਾਨ ਦੀ ਇਹਨਾਂ ਕਰਕੇ। ਸੋ ਇਹ ਤੇ ਅਹੰਕਾਰ ਨਾ ਭਰਿਆ ਜੀ, ਇਹਨਾਂ ਨੂੰ ਚਾਹੀਦਾ ਵਾ ਕਿ ਲੋਕ ਹਿੱਤਾਂ ਲਈ ਪਾਲਿਸੀਆਂ ਬਣਾਉਣ, ਆਪਣੇ ਚਿਹਰੇ ਬਦਲਣਾ, ਇਹਨਾਂ ਦੀ ਨਾਕਾਮੀ ਨਹੀਂ ਛੁਪ ਜਾਣੀ। ਲੋਕ ਤਰ੍ਹਾਂ ਤਰ੍ਹਾਂ ਕਰ ਰਹੇ ਆ, ਨਾ ਇਹ ਕਿਸਾਨਾਂ ਦਾ ਮੁੱਦਾ ਹੱਲ ਕਰ ਸਕੇ ਆ, ਨਾ ਇਹ ਮਹਿੰਗਾਈ ਦਾ ਮੁੱਦਾ ਹੱਲ ਕਰ ਸਕੇ ਆ, ਇਹ ਬਿਲਕੁਲ ਅਹੰਕਾਰ ਨਾਲ ਭਰੇ ਆ। ਠੀਕ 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 ਹੈ, ਮੈਂ ਵਾਪਸ ਆਊਂਗਾ। ਇਕਬਾਲ ਸਿੰਘ ਜੀ, ਇਕਬਾਲ ਸਿੰਘ ਕੋਈ ਤੁਹਾਡੇ ਕੋਲ ਸਲਾਹ ਹੈਗੀ ਆ? ਇਹ ਤਾਂ ਕਹਿੰਦੇ ਹੰਕਾਰ ਨਾਲ ਭਰੇ ਹੋਏ ਆ, ਵਿਰੋਧੀਆਂ ਦੀ ਸੁਣਦੇ ਨਹੀਂ ਪਏ ਗੇ, ਇਹਨਾਂ ਤੋਂ ਮੁੱਦੇ ਹੱਲ ਨਹੀਂ ਹੁੰਦੇ ਪਏ। ਇਕਬਾਲ ਸਿੰਘ ਤੁਹਾਡੀ ਵੀ ਇਹੀ ਲਾਈਨ ਹੈ ਜੋ ਕਾਂਗਰਸ ਦੀ ਲਾਈਨ ਹੈ? ਨਹੀਂ, ਲਾਈਨ ਮੇਰੀ ਵੱਖਰੀ ਹੈ, ਮੇਰੀ ਲਾਈਨ ਹੈ, ਮੇਰਾ ਬੀਜੇਪੀ ਨਾਲ ਕੋਈ ਵਿਰੋਧ ਨਹੀਂ, ਨਾ ਮੇਰਾ ਕਾਂਗਰਸ ਨਾਲ ਹੈ, ਮੇਰਾ ਦੇਸ਼ ਨਾਲ ਪਿਆਰ ਹੈ। ਮੈਂ ਇਹੀ ਕਹਿੰਦਾ ਵੀ ਆਪਾਂ ਇਲੈਕਸ਼ਨਾਂ 'ਚ ਲੜ ਲਾਂਗੇ ਆ, ਕੇਜਰੀਵਾਲ ਮਾੜਾ ਆ, ਮੋਦੀ ਮਾੜਾ, ਕੋਈ ਵੀ ਮਾੜਾ, ਅਸੀਂ ਲੜ ਲਾਂਗੇ। ਪਰ ਇਸ ਟਾਈਮ ਦੇ ਸਾਡਾ ਦੇਸ਼ ਬਹੁਤ ਗਰਕਿਤ ਹੋ ਰਿਹਾ, ਇਹਦੇ ਬਾਰੇ ਬੈਠ ਕੇ ਸਾਰੀਆਂ ਪਾਰਟੀਆਂ ਨੂੰ ਚੰਗੀ ਪਾਲਿਸੀਆਂ ਬਣਾਉਣੀਆਂ ਚਾਹੀਦੀਆਂ, ਤਾਂ ਕਿ ਸਾਡੀ ਜਿਹੜੀ ਬਾਹਰ ਇਮੇਜ ਹੈ ਨਾ ਉਹ ਵਧੀਆ ਜਾਵੇ। ਅਸੀਂ ਪੜ੍ਹੇ ਲਿਖਿਆਂ ਦਾ ਦੇਸ਼ ਕੁਹਾਈਏ, ਕਿਉਂਕਿ ਸਾਡੇ ਕੋਲ ਬਹੁਤ ਦਿਮਾਗ ਬੈਠਿਆ, ਜਿਵੇਂ ਖੋਸਲਾ ਸਾਹਿਬ ਜੀ ਬੈਠੇ ਆ, ਇਹਨਾਂ ਨੇ ਕਿਹਾ ਵੀ ਅਮਰੀਕਾ ਵਰਗੇ ਦੇਸ਼ਾਂ ਨੇ ਵੀ ਰਿਲੀਫ ਦਿੱਤਾ, ਜੇਬ 'ਚ ਪੈਸੇ ਪਾਏ ਤਾਂ ਕਿ ਪਰਚੇਜਿੰਗ ਪਾਵਰ ਵਧੇ ਸਾਡੀ, ਤਾਂ ਕਿ ਇੰਡਸਟਰੀ ਚੱਲੇ। ਇਹਨਾਂ ਨੇ 25 ਲੱਖ ਰੁਪਇਆ ਜੇਬਾਂ 'ਚੋਂ ਕੱਢ ਲਿਆ ਲੋਕਾਂ ਦੇ, ਮਤਲਬ ਉਲਟਾ ਕੰਮ ਕਰ ਰਹੇ ਇਹ। ਇਸ ਕਰਕੇ ਇਹ ਜਦੋਂ ਤੱਕ ਅਰਥ ਵਿਵਸਥਾ ਕੀ ਹੁੰਦੀ, ਸਪਰਿੰਗ ਵਾਂਗ ਹੋਊਗੀ, ਜਿੰਨਾ ਤੁਸੀਂ ਥੱਲੇ ਨੂੰ ਚੰਪੋਗੇ ਨਾ ਉਹ 4 ਗੁਣਾ ਪਲ ਫੋਰਸ ਨਾਲ ਉੱਠਦੀ ਹੈਗੀ। ਇਹ ਹੈ ਅਰਥ ਵਿਵਸਥਾ ਦਾ ਇੱਕ ਮਾਡਲ। ਜੇ ਤੁਸੀਂ ਇਹ ਚੀਜ਼ ਕਰੋਗੇ, ਲੋਕਾਂ ਦੀ ਜੇਬਾਂ 'ਚ ਪੈਸਾ ਪਾਓ, ਦੇਖੋ ਥੋੜੀ ਇੰਡਸਟਰੀ ਚੱਲਦੀ,
ਟੈਕਸ ਕਟਾਓ ਤਾਂ ਕਿ ਚਾਈਨਾ ਨਾਲ ਤੁਸੀਂ ਕੰਪਲੀਟ ਮੁਕਾਬਲੇਬਾਜ਼ੀ ਚ ਆਓ। ਇਸ ਕਰਕੇ ਇਹ ਚੀਜ਼ਾਂ ਕਿੱਡੀਆਂ ਕੋ ਰੋਕਟ ਸਾਇੰਸ ਹੈਗੀ, ਇੰਨਾ ਕਿ ਉਹਨਾਂ ਨੂੰ ਸਮਝ ਨਹੀਂ ਆਉਂਦੀ ਹੈਗੀ। ਚਲੋ ਤੁਸੀਂ ਲੇਕਿਨ ਲੜਨੇ ਨੂੰ ਆਪਾਂ ਵੋਟਾਂ ਚ ਬਥੇਰਾ ਲੜਦੇ ਆ, ਲੜ ਲਾਂਗੇ, ਲੇਕਿਨ ਇਸ ਟਾਈਮ ਦੇਸ਼ ਡੁੱਬ ਰਿਹਾ ਉਹਨੂੰ ਬਚਾਓ। ਚਲੋ ਤੁਸੀਂ ਕਹਿ ਰਹੇ ਹੋ ਪਰਚੇਜ਼ਿੰਗ ਪਾਵਰ ਵਧਣੀ ਚਾਹੀਦੀ ਹੈ ਲੋਕਾਂ ਦੀ। ਦਿਵਾਨ ਤਰੋੜਾ ਜੀ, ਸਰ ਆਖਰੀ ਕਮੈਂਟ ਤੁਹਾਡਾ ਲੈਣਾ ਮੈਂ ਦਿਵਾਨ ਜੀ। ਸਰ ਜਿਹੜੀ ਨਵੀਂ ਕੈਬਨਿਟ ਆਈ ਹੈ, ਉਸ ਨਵੀਂ ਕੈਬਨਿਟ ਦਾ ਮਤਲਬ ਇਹ ਅਸੀਂ ਮੰਨ ਕੇ ਚੱਲੀਏ ਕਿ ਤੁਸੀਂ ਆਪਦੀਆਂ ਨਾਕਾਮੀਆਂ ਕੁਛ ਤਾਂ ਮੰਨ ਲਈਆਂ, ਤੁਹਾਡੇ ਵਿਰੋਧੀ ਕਹਿੰਦੇ ਤੁਸੀਂ ਮੰਨਦੇ ਨਹੀਂ, ਤੁਸੀਂ ਤਾਂ ਮੰਨ ਲਿਆ ਸਰ ਵੀ ਕੋਰੋਨਾ ਕਾਲ ਦੇ ਵਿੱਚ ਸਿਹਤ ਮੰਤਰੀ ਉਸ ਤਰੀਕੇ ਨਾਲ ਨਹੀਂ ਕੰਮ ਕਰ ਸਕੇ ਗਏ, ਤੁਸੀਂ ਸਰ ਨਾਕਾਮੀਆਂ ਮੰਨ ਲਈਆਂ। ਦਿਵਾਨ ਜੀ ਐਵੇਂ ਤੁਹਾਡੇ ਤੇ ਕਹੀ ਜਾਂਦੇ ਵੀ ਮੰਨਦੇ ਨਹੀਂ ਗਏ ਤੁਸੀਂ? ਜੀ ਸਿੰਘ ਜੀ, ਮੈਨੂੰ ਲੱਗਦਾ ਹੈ ਕਿ ਅੱਜ ਫੋਕਸ ਜਿਹੜਾ ਵਾ ਤੁਸੀਂ ਸੈਂਟਰ ਗਵਰਨਮੈਂਟ ਤੇ ਰੱਖਿਆ। ਕਿੰਨਾ ਚੰਗਾ ਹੁੰਦਾ ਜੇ ਇਕਬਾਲ ਸਿੰਘ ਜੀ, ਖੋਸਲਾ ਜੀ, ਜੇ 25 ਲੱਖ ਦੀ ਜਿਹੜੀ ਆ ਕਮਾਈ ਕੇਂਦਰ ਸਰਕਾਰ ਦੀ ਕਹਿ ਰਿਹਾ ਪੈਟਰੋਲੀਅਮ ਪ੍ਰੋਡਕਟ ਤੋਂ, ਤੇ ਕਿੰਨਾ ਚੰਗਾ ਹੁੰਦਾ ਜੇ ਇਹ ਵੀ ਕਹਿੰਦੇ ਕਿ ਜੇ 35% ਟੈਕਸ ਲਾ ਕੇ ਪੰਜਾਬ ਦੀ ਸਰਕਾਰ ਤਾਂ ਕੁਛ ਕਮਾਈ ਨਹੀਂ ਰਹੀ। ਕਿੰਨਾ ਚੰਗਾ ਹੁੰਦਾ ਜੇ ਕਹਿੰਦੇ, ਕਿੰਨਾ ਚੰਗਾ ਹੁੰਦਾ। ਮੇਰੇ ਹੁਣ ਗੱਲ ਚ ਬੋਲੀ ਹੋਣਾ ਨਹੀਂ ਦਿਵਾਨ ਜੀ, ਬੋਲ ਨਹੀਂ ਰਿਹਾ ਦਿਵਾਨ ਜੀ, ਤੁਸੀਂ ਕਹਿ ਰਹੇ ਹੋ ਇਹ ਸਵਾਲ ਨਹੀਂ ਆਇਆ। ਇੱਕ ਮਿੰਟ ਦਿਵਾਨ ਜੀ, ਸਰ ਸੁਣ ਤਾਂ ਲਓ ਨਾ, ਸੁਣ ਤਾਂ ਲਓ, ਤੁਸੀਂ ਬੋਲ ਲਿਓ। ਦਿਵਾਨ ਜੀ, ਇਹ ਸਵਾਲ ਪ੍ਰਿੰਸ ਖੁੱਲ੍ਹ ਹੋਰਾਂ ਨੂੰ ਕੀਤਾ ਜਾ ਚੁੱਕਿਆ, ਉਹਨਾਂ ਨੂੰ ਇਹ ਵੀ ਸਵਾਲ ਕੀਤਾ ਜਾ ਚੁੱਕਿਆ ਕਿ ਤੁਸੀਂ ਇਲੈਕਸ਼ਨ ਦੇ ਦਿਨਾਂ ਵਿੱਚ ਸਭ ਕੁਝ ਕਰਨਾ, ਉਸ ਤੋਂ ਪਹਿਲਾਂ ਕੁਝ ਨਹੀਂ ਕਰਨਾ। ਭਾਈ ਸਾਹਿਬ, ਜਿਹੜੀ ਆਮ ਆਦਮੀ ਪਾਰਟੀ ਕਾਂਗਰਸ ਦੀ ਬੀ ਟੀਮ ਹੈ, ਇਹਨਾਂ ਨੇ ਤਾਂ ਇੱਕ ਵੀ ਪ੍ਰਸ਼ਨ ਨਹੀਂ ਚੱਕਿਆ ਕਾਂਗਰਸ ਤੇ। ਖੋਸਲਾ ਜੀ ਸੈਂਟਰ ਗਵਰਨਮੈਂਟ ਤੇ ਅਟੈਕ ਕਰਨ ਦੇ ਜਦੋਂ ਦੇ ਬੈਠੇ ਆ, ਇੱਕ ਵੀ ਗੱਲ ਇਹਨਾਂ ਨੇ ਪੰਜਾਬ ਸਰ, ਤੁਸੀਂ ਮੈਨੂੰ ਦੱਸੋ ਇਕਬਾਲ ਸਿੰਘ ਜੀ, ਤੁਸੀਂ ਤਾਂ ਭੁੱਲ ਗਏ, ਤੁਹਾਡੀ ਸਰਕਾਰ ਨੇ ਦਿੱਲੀ ਦੇ ਵਿੱਚ ਆਟੋ ਡੀਲਰਾਂ ਦੇ ਖਾਤੇ 'ਚ 5-5 ਹਜ਼ਾਰ ਰੁਪਈਆ ਪਾਇਆ। ਮੱਧ ਪ੍ਰਦੇਸ਼ ਤੇ ਗੁਜਰਾਤ ਦੀ ਬੀਜੇਪੀ ਸਰਕਾਰ ਨੇ ਵੀ ਆਟੋ ਡੀਲਰਾਂ, ਆਟੋ ਜਿਹੜੇ ਜਿਹੜੇ ਚਲਾਣ ਵਾਲੇ ਜਿਹੜੇ ਸੀ, ਉਹਨਾਂ ਦੇ ਖਾਤੇ 'ਚ ਪੈਸੇ ਪਏ। ਪੰਜਾਬ ਸਰਕਾਰ ਨੇ ਕੀ ਪਾਇਆ ਤੁਸੀਂ ਮੈਨੂੰ ਯਾਦ ਕਰਾਓ। ਚਲੋ ਚਲੋ ਦਿਵਾਨ ਜੀ, ਪ੍ਰਿੰਸ ਜੀ, ਦਿਵਾਨ ਜੀ, ਪ੍ਰਿੰਸ ਜੀ, ਇਕਬਾਲ ਜੀ, ਪਲੀਜ਼ ਤੁਹਾਡੇ ਸਵਾਲ ਤੇ ਜਵਾਬ ਵੀ ਲੈ ਲਈਏ। ਮੇਰੀ ਗੱਲ ਚ ਨੀ ਬੋਲਦਾ, ਮਾਈਨਿੰਗ ਮਾਫੀਆ ਕਰਕੇ ਮਹਿੰਗਾਈ ਨੀ ਆਈ, ਇਹਦਾ ਮਤਲਬ ਲਿਖਿਆ ਮਾਫੀਆ ਕਰਕੇ। ਚਲੋ ਦਿਵਾਨ ਜੀ, ਦਿਵਾਨ ਜੀ, ਠੀਕ ਹੈ ਤੁਹਾਡੇ, ਤੁਸੀਂ ਇਲਜ਼ਾਮ ਲਾ ਰਹੇ ਹੋ, ਠੀਕ ਹੈ ਤੁਹਾਡੇ ਇਲਜ਼ਾਮ। ਬਹੁਤ ਸਾਰੇ ਸਵਾਲ ਹੋਣਗੇ ਦਿਵਾਨ ਜੀ, ਆਪਾਂ ਇਹਨਾਂ ਚੀਜ਼ਾਂ ਚ ਕਿੱਥੇ ਪੈ ਰਹੇ ਹਾਂ। ਇੱਕ ਮਿੰਟ ਪਲੀਜ਼, ਇੱਕ ਮਿੰਟ ਦਿਵਾਨ ਜੀ, ਪਲੀਜ਼ ਦਿਵਾਨ ਜੀ, ਪ੍ਰਿੰਸ ਜੀ, ਪਲੀਜ਼ ਕੁਛ ਨਹੀਂ, ਇੱਥੇ ਗੱਲਾਂ ਕਰਦੇ ਹੋ। ਦਿਵਾਨ ਜੀ ਸਰ ਰੁਕ ਜਾਓ ਨਾ ਹੁਣ, ਦਿਵਾਨ ਜੀ ਆਪਾਂ ਇੱਦਾਂ ਨਾ ਕਰੀਏ ਪਲੀਜ਼। ਖੋਸਲਾ ਸਾਹਿਬ, ਦਿਵਾਨ ਜੀ ਨੇ ਇੱਕ ਬੜਾ ਮਹੱਤਵਪੂਰਨ ਸਵਾਲ ਖੜਾ ਕੀਤਾ ਹੈ, ਤੁਸੀਂ ਟਾਰਗੇਟ ਕੇਂਦਰ ਸਰਕਾਰ ਨੂੰ ਹੀ ਕਰੀ ਜਾਂਦੇ ਹੋ, ਸੂਬਾ ਸਰਕਾਰਾਂ ਦਾ ਵੀ ਰੋਲ ਹੈ ਬਹੁਤ ਵੱਡਾ। ਰਾਜੀਵ ਖੋਸਲਾ ਜੀ, ਸੂਬਾ ਸਰਕਾਰਾਂ ਕੀ ਕਰਦੀਆਂ ਪਈਆਂ? ਉਹ ਕਹਿੰਦੇ ਵੀ ਤੁਸੀਂ ਸੂਬਾ ਸਰਕਾਰਾਂ ਦੀ ਗੱਲ ਹੀ ਨਹੀਂ ਕਰਦੇ, ਉਹ ਆਪਦਾ ਟੈਕਸ ਕਟਾਉਣ, ਕੇਂਦਰ ਸਰਕਾਰ ਫਿਰ ਸਰ ਥੋੜ੍ਹਾ ਜਿਹਾ ਸੋਚੂਗੀ ਖੋਸਲਾ ਸਾਹਿਬ, ਜੇ ਸੂਬਾ ਸਰਕਾਰ ਥੋੜ੍ਹਾ ਜਿਹਾ ਪਿੱਛੇ ਪੈਰ ਹਟਾਊਗੀ। ਖੋਸਲਾ ਜੀ, ਸਰ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ, ਵੀ ਜਿਹੜਾ ਸਵਾਲ ਖੁੱਲਰ ਸਾਹਿਬ ਨੂੰ ਪੁੱਛਿਆ ਸੀ, ਮੈਂ ਉਹਦੇ ਨਾਲ ਹੀ ਔਰ ਵਿੱਚ ਸੈਂਟਰ ਜਿਹੜੀ ਕੇਂਦਰ ਦਾ ਸੂਬਾਈ ਸਰਕਾਰ ਦਾ ਰੋਲ ਆ ਉਹ ਵੀ ਦੱਸ ਦਿੰਦਾ ਬਈ ਸਾਨੂੰ ਇਸ ਵੇਲੇ ਯਤਨ ਕੀ ਕਰਨੇ ਚਾਹੀਦੇ ਆ, ਕਿਉਂਕਿ ਇਹ ਸਾਰੀ ਬਲੇਮ ਗੇਮ ਤਾਂ ਠੀਕ ਹੈ ਜਿਹੜੀ ਹੋ ਰਹੀ ਹੈ। ਸਭ ਤੋਂ ਪਹਿਲਾਂ ਤਾਂ ਸੂਬਾਈ ਸਰਕਾਰ, ਮੈਂ ਫਿਰ ਕੈਟਾਗੋਰੀਕਲੀ ਬੋਲ ਰਿਹਾ ਜੀ, ਸੂਬਾਈ ਸਰਕਾਰ ਔਰ ਕੇਂਦਰ ਸਰਕਾਰ ਆਪਣੇ ਖਰਚੇ ਘਟਾਉਣ, ਆਪਣੇ ਤੇਲ ਦੇ ਉੱਤੇ ਖਰਚੇ ਘਟਾਉਣ, ਦੋਨੋਂ ਸਰਕਾਰਾਂ ਇਹਨਾਂ ਨੂੰ ਖਰਚੇ ਘਟਾਉਣ ਦੀ ਲੋੜ ਹੈ। ਔਰ ਜਿਹੜੇ 8500 ਕਰੋੜ ਦੇ ਜੈੱਟ ਹੈ, 20000 ਕਰੋੜ ਦਾ ਉਹ ਜਿਹੜਾ ਵਿਸਟਾ ਸੈਂਟਰਲ ਵਿਸਟਾ ਪ੍ਰੋਜੈਕਟ ਹੈ, ਇਹਨਾਂ ਦੀ ਇਸ ਵੇਲੇ ਰਿਕੁਆਇਰਮੈਂਟ ਨਹੀਂ ਹੈ, ਇਹਨਾਂ ਦੀ ਜਦੋਂ ਰਿਕੁਆਇਰਮੈਂਟ ਹੋਏਗੀ ਉਦੋਂ ਬਣਾ ਲੈਣਾ। ਦੂਸਰੀ ਚੀਜ਼, ਲੋਕਾਂ ਦੀਆਂ ਜੇਬਾਂ ਦੇ ਵਿੱਚ ਡਾਇਰੈਕਟ ਟ੍ਰਾਂਸਫਰਸ ਦੀ ਲੋੜ ਹੈ, ਚਾਹੇ ਉਹ ਕੇਂਦਰ ਸਰਕਾਰ ਕਰੇ ਚਾਹੇ ਉਹ ਸੂਬਾਈ ਸਰਕਾਰ ਕਰੇ। ਇਸ ਵੇਲੇ ਜਿਹੜਾ ਡਿਮਾਂਡ ਵਾਲਾ ਪੱਖ ਹੈ, ਜਿਹੜਾ ਮੰਗ ਵਾਲਾ ਪੱਖ ਹੈ, ਉਹਨੂੰ ਚੱਕੇ ਨੂੰ ਘੁਮਾਉਣ ਦੀ ਲੋੜ ਹੈ, ਉਹ ਮੰਗ ਵਾਲੇ ਪਾਸਿਓਂ ਦੀ ਘੁੰਮੇਗਾ। ਸਪਲਾਈ ਸਾਈਡ ਤੋਂ ਅਸੀਂ 5 ਸਾਲ ਤੋਂ ਯਤਨ ਕਰ ਰਹੇ ਹਾਂ, ਕੁਛ ਨਹੀਂ ਹੋਇਆ। ਦੂਜੀ ਚੀਜ਼, ਤੀਸਰੀ ਚੀਜ਼ ਜਿਹੜੀ ਹੈ, ਅਰਬਨ ਮਨਰੇਗਾ
जिदा की रूरल मनरेगा बनी है उस तरीके की अर्बन मनरेगा, और असी बहुत लेट है उस चीज के लिए, भावे वह केंद्र करे चाहे सूबाई सरकार करे, दोनों रल के करन। अर्बन मनरेगा जी है वो रिक्वायरमेंट है ताकि लोगों नौकरियां मिलन, अर्बन सैक्टर के नौकरियां मिलन, क्योंकि जोड़ा रूरल सैक्टर बहुत ज्यादा उसके उत्ते असी निर्भर नहीं रह सकते। जी कस्टम्स ड्यूटी हैगी है टाइम दोबारा मैं दस रहा भी टाइम जिहड़ा सीगा वह इस वेले नहीं है कि साड़ी कस्ट जिहड़ी असी कस्टम ड्यूटी वधाउंदे, एक पास इनफ्लेशन की मार है असी कस्टम ड्यूटी जिहड़ी है उहनू घटाइए। इसे तरीके दे नाल पेट्रोल डीजल जिहड़ा है उहदे उत्ते एक्साइज ड्यूटी घटाउण की लोड़ है, ता ही साडे जिहड़ी इनफ्लेशन है इहदे ते काबू पाया जा सकदा। जे नहीं कीता असी एक स्टैप्स असी नहीं लवांगे ता असी सिर्फ इनफ्लेशन दी होर बीमारी है जिहनूं असी स्टैगफ्लेशन कहिंदे आ, जिहदा मतलब है स्टैगनेशन, एक पासे लोकां दीआं जदों बीमारी ते खर्चा हो रहा और दूसरा खर्चा हो रहा खाने ते, बाकी चीजां दे उत्ते लोक नहीं खर्च रहे, उहदे करके की है बाकी व्यापार जिहड़ा उह बंद हुंदा जा रहा, बाकी इंडस्ट्री जिहड़ी है बंद हुंदी जा रही है। जे इह वी बंद हो जाती है ना स्टैगनेशन की प्रॉब्लम आती है तो उस स्टैगफ्लेशन जी है उन्हें भी रोकना पड़ेगा। तो ये कहना चाह रहे हो कि सूबा सरकार को भी आर्थिक मदद करनी चाहिए है लोगों की, कोई जवाब नहीं है इस करके इधर उधर दी गल्लां कर रहे हैं, कोई जवाब नहीं जिहड़ी लुट इन्हां पाई है ना जी सत्त साल तों सारियां सरकारां नूं ही लोकां दा सोचना पऊगा। सर जी प्रिंस तुहाडा बहुत धन्नवाद, इकबाल जी तुहाडा बहुत धन्नवाद, दीवान जी तुहाडा बहुत धन्नवाद, डॉक्टर राजीव खोसला तुसीं अखीर दे विच बहुत अच्छे नुक्ते सांझे कीते, तुहाडा वी बहुत धन्नवाद। वध रही महंगाई क्यों नहीं सुनवाई, असीं इह सवाल कीता सीगा, सुनवाई तां होऊगी जे सरकारां तुहाडे साडे दे लई खड़नगियां, पैकेज सिर्फ दिखाण वास्ते नहीं, पैकेज तुहाडियां जेबां च किन्ना पैसा गया ते तुसीं उहदे नाल की खरीदिया, सवाल तां उत्थे आ के रुकदा है। तो इस सवाल दे नाल जे ये सब चीज़ा ना कीतियां गईं, जिहड़े कदम डॉक्टर राजीव खोसला अंत विच कह रहे सी सानूं चुकने चाहिए, जे ये कदम ना चुके गए तां साडे लई बहुत दिक्कतां खड़ियां हो सकतियां। तो इस लई महंगाई सारयां दा मुद्दा होना चाहिए, जे महंगाई सारयां दा मुद्दा नहीं हैगा तो फिर तुहानूं इह वी दस्सिया जा सकता है कि नवीं कैबिनेट आ बहुत कुछ बदल देवेगी, इह वी दस्सिया जा सकता है कि असी बहुत कुछ कर रहे हैं, नवीं नीतियां की जरूरत है, कोरोना काल के जरूर नुकसान होया, अर्चारे नुकसान होया, तो सानू नुकसान होया, पर अजे भी कुछ नहीं बिगड़िया गया, अजे भी सानू संभलन की जरूरत हैगी। बहुत धन्यवाद।